हाँ जी अज इदा भाई इतने सफर का एहसास नहीं होता जी। लाहौर या कराची, जो मैं कराची जाता ना कि एक तो दूजी जगह जो मूव करीदा असी समझीदा जिदा अपने समुद्री है, यानी कि मैं हुणे आया लेकिन हुणे हुणे कटदा कटदा उत्थे कहना लग जाता। एक तो दूजी जगह जो असी मूव करते हैं सवारियां, फिर खास तौर पर ट्रैफिक के बड़े मसाइल तुहाडे लाहौर दे विच, कोई ना कोई जिहड़ियां सड़कां ब्लॉक कीती हुंदियां ने और ही वजह तो फिर घंटे फिर रस्ते भज जाते हैं, तो नाले फिर आंदे आंदे कभी उधर मोड़ कभी वह गली बंद अगे वह कंटेनर अगे वह गली बंद, ये बड़े मसले है सारे। फिर भी हाँ जी इस बावजूद लो जी दोस्तों अज भाई समान नाल मेरा ख्याल है कि 4-5 साल तो बाद मेरी मुलाकात हो रही है, लेकिन जो मैं इस जगह से पहला आया जी उदों मेरा ख्याल अपनी कोठी नजर आती सी, भट्ट साहब हाइट तो ज़्यादा या कुछ शायद मकान एक अद्धा कितने अजाना होंगे ज़्यादा सुन लिए जी अजान सुन के फिर दोबारा उन चर आप 2 मिनट बेले कबूतर बहा लीजिए आ जाओ नहीं अजान हो जाएगी ना मुकम्मल हो जाएगी उन चर फिर आप दफ्तर ना कर दीजिए उड़ान शुरू हो जाएगी ना उन चर पास कबूतर दहाने हले शौक बाज करेंगे सर हो लिया सर हाँ ठीक सारे बाहर آتی محمد لو جی ہو گئے دان ہور ہو نہیں تھے بس ختم بس ٹھیک ہو گئے لو جی آپ ہوں چلیے پھر جی اندر ٹھیک ہو گئے اچھا 2 پیج ٹھیک ہو گئے اوپروں کٹاتے ہیں बाहर कढ़ा मिले Hey!
अस्सलाम वालेकुम जी। बट साहब बहुत शुक्रिया, बहुत इंतजार किया लेकिन मुलाकात हुई देर नाल ते अच्छी होगी माशाल्लाह। जी मोहब्बत जी है वो सानू याद तो बार बार आती रही थी लेकिन मिसाइल जो ऐसे होंगे कि जो आना है उरो ही नाइट, जो आना उरो ही नाइट हो जाए। अज नाइट ही तकरीबन हो गई है जी, सुबह का मैं अर्ली का निकलिया हुआ जी। तुम देख लो कि वो टाइम ही मैनेज नहीं होता या दिन बहुत छोटे नहीं हाले सारे। दोस्तों साध समान भट्ट कबूतर पर्व के हवाले न जो देखे जाने तो एक ऐसी शख्सियत है बहुत शम्स पार्टी नाल एक उन्होंने मोहरी भी ने, उन्होंने सरकर्ता भी ने, तो इस हवाले नाल भी इन्हों की जान पछाण तो एक अलग है। लेकिन एक दफा ये वर्ल्ड चैंपियन भी कबूतर पर्व के हवाले हो चुके हैं जो 51 कबूतर वाला प्यारा सी बट्ट साहब 51 कबूतर वाले प्यार और फिर उस्तादा के उस्ताद ने माशाल्लाह बहुत जबरदस्त खास तौर से एक इन्हें जी बड़ी खूबी जी मैं बहुत अच्छी लगती है कि जो कबूतर परवी के हवाले इन्होंने अज तो कुछ 3-4 साल पहला एक टूरनामेंट अरेंज करवाया था। टूरनामेंट जो जुए तो पार जरा जी और मेरा ख्याल है लाहौर के पहली रवायत जी कायम की गई थी कि बकायदा ना लैके जुए तो पार टूरनामेंट का जरा इनकार किया गया जी। अज वह परसनैलिटी मेरे नाल मौजूद है जी, मुलाकात अज कोई गुफ्तगु भी करते हैं कोई लाहौर की कबूतर पर भी देवाल नाल कुछ कहोंगे नाल नाल सानू शौक भी कमान पड़ा गया जी। पर साहब फिर एक बार सलाम ते नाल आगाज कर दे सलाम अलैकुम जी सारे जो देख रहे हैं दोस्त भाई जी ठीक हो गए उन्होंने सलाम पहले जिन्होंने माशाल्लाह जी की ना बट साहब यूनुस भाई। अच्छा यूनुस भाई किथे शौक करदे पहले लाहौर ही इत्थे जी। अच्छा अच्छा छत किथे बनाई जे बेटा भी आया जी इन्हें भी शौक शौक आया पाया जी। अच्छा अच्छा ठीक हो गया जिंदा मिलते मेरे नाल। अच्छा अज फिर उस्ताद मोहतरम नाल यात अदा करने वास्ते अच्छा ते दुबई आदे ही फिर हाजरी थी जी। अच्छा किन्ने साल बाद मुलाकात हुई दोबारा जी। नहीं मैं ते आंदा रहना लेकिन थोड़ी देर से मैं दुबई गया सी वैसे ही टूर ते ते वापस हुन आया ते साल नाल मुलाकात। माशाल्लाह जी तुहानू अपने शो च वेलकम कर दिया जी। जी भट्ट साहब भट्ट साहब बड़ियां तब्दीलियां आ गई जी इथे भी तब्दीलियां बहुत सारियां आ गई जो मैं आया उदो खुड भी छोटे छोटे होंदे सी एडे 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 नहीं सी मतलब शानदार तरीके नाल बने बनाए ते फिर उपर आला हिस्सा भी फिर कबूतर भी बहुत थोड़े थोड़े लगते मैनूं पे अज ते मैं देखे बहुत तादाद कम है ते लाहौर दी कबूतर बाज दे वाला को सानू कोई इनफॉर्मेशन दवो कोई नाल सानू शौक भी करवाओ शौक दे के लोग सारी दुनिया शौक करा रही है। थक गए। थक गए।
ਉਹ ਦੌਰ ਖਤਮ ਹੋ ਗਿਆ ਕਿ ਕਿਸੇ ਕਿਸੇ ਕੋ ਕਬੂਤਰ ਹੁੰਦੇ ਸੀ ਹੁਣ ਘਰ ਘਰ ਛੇ ਕਬੂਤਰ ਨੇ ਸਿਰਫ ਕੱਢਣ ਵਾਲੀ ਅੱਖ ਹੋਣੀ ਚਾਹੀਦੀ ਹੈ ਬਸ ਇਹ ਬਸ ਹੱਥ ਤੇ ਅੱਖ ਚਾਹੀਦੀ ਹੈ ਜਿਹੜਾ ਬੁੱਢੇ ਚੋਂ ਕੱਢੇਗਾ ਪਕਾਇਆ ਸਭ ਐਵੇਂ ਗੱਲਾਂ ਨੇ ਉਹ ਤਾਂ ਲੰਘਦਾ ਹੋਵੇ ਨਾ ਬੰਦਾ ਡੱਡਵੀ ਦੇ ਕੋਲੋਂ ਵੀ ਕੋਈ ਲੈ ਜਾਂਦਾ ਸਮਝ ਆ ਗਈ ਲੋਕਾਂ ਨੂੰ ਕਬੂਤਰਾਂ ਨੂੰ ਸਮਝਦਾਰ ਵੀ ਬਹੁਤ ਜ਼ਿਆਦਾ ਹੋਵੇ ਲੋਕ ਹੁਣ ਉਹ ਦੌਰ ਨਹੀਂ ਰਿਹਾ ਹਜ਼ਾਰਾਂ ਕੱਢੋ ਦੋ ਜਿੰਨਾ ਕੋ ਸਮਝ ਹੀ ਉਹਨਾਂ ਲੰਘਦਾ ਨੇ 500-700 ਦਾ ਵੀ ਲੈ ਲੈਣਾ ਜਿਹਨੂੰ ਅਸਰ ਨਹੀਂ ਲੱਖ ਦਾ ਵੀ ਲੈ ਕੇ ਬੇਕਾਰ ਬੇਕਾਰ ਮੁੜ ਕੇ ਉਹ ਸਾਦਾ ਨੂੰ ਕਹਿੰਦਾ ਨੇ ਦਿੱਤਾ ਕੀ ਮੇਰੇ ਨਾਲ ਫਰਾਡ ਹੋ ਗਿਆ ਹੀ ਲੇਕਿਨ ਸ਼ੌਕ ਬੜਾ ਅੱਛਾ ਆ ਮਿਲਣ ਵਰਤਨ ਦਾ ਦੋਸਤਾਂ ਨੂੰ ਪਿਆਰ ਮੁਹੱਬਤ ਦਾ ਗੱਪਾਂ ਮਾਰਨ ਦਾ ਸ਼ੌਕ ਬਿਲਕੁਲ ਸਹੀ ਹੈ ਔਰ ਇਹਦੇ ਚ ਬੜੇ ਬੜੇ ਅੱਛੇ ਲੋਕ ਆ ਬਹੁਤ ਬਹੁਤ ਅੱਛੇ ਬਹੁਤ ਅੱਛੇ ਲੋਕ ਹੈ ਪਤੰਗਬਾਜ਼ੀ ਬੰਦ ਹੋਣ ਨਾਲ ਵੀ ਜਿਹੜੇ ਲੋਕ ਆਏ ਨੇ ਉਹਨਾਂ ਦਾ ਸ਼ੌਕ ਬਹੁਤ ਅੱਛਾ ਹੋ ਗਿਆ ਉੱਤਰ ਪਰਵਨੀ ਬਹੁਤ ਵੱਡੀ ਹੋ ਗਈ कबूतर भी चलो देखा एक दो चार कबूतर लगते टैड़ी ने लेकिन टैड़ी है नहीं कलर जिस लाइक टैड़ी अंदर गया बिलकुल लेकिन कबूतर टैड़ी नहीं है ਉਹ ਅਸੀਂ ਕਬੂਤਰ ਅੱਗੇ ਵੀ ਮੈਂ ਸ਼ੌਕ ਇੱਕ ਦੋ ਦਫ਼ਾ ਕਰਵਾਇਆ ਪਹਿਲਾਂ ਲੇਕਿਨ ਅੱਜ ਫਿਰ ਕਾਫੀ ਦੇਰ ਤੋਂ ਬਾਅਦ ਦੇਖਾਂਗੇ ਉਹ 'ਚ ਸਿਲਸਿਲਾ ਕਿੰਨਾ ਕੁ ਚੇਂਜ ਹੋਇਆ ਲੇਕਿਨ ਬਟ ਸਾਹਿਬ ਮੈਂ ਨਾ ਕੁਛ ਆਉਂਦਾ ਕਿ ਜਿੱਦਾਂ ਤੁਸੀਂ ਟਿਪ ਦਿੰਦੇ ਹੁੰਦੇ ਹੋ ਨਾ ਕਬੂਤਰ ਬਾਜ਼ ਦੇ ਹਵਾਲੇ ਨਾਲ ਮੈਂ ਤੁਹਾਡੇ ਇੱਕ ਦੋ ਪ੍ਰੋਗਰਾਮ ਦੋਸਤਾਂ ਨੇ ਜਿਹੜੇ ਕੀਤੇ ਨੇ ਨਾ ਉਹ 'ਚ ਮੈਂ ਦੇਖੀ ਆ ਤਾਂ ਦੋਸਤਾਂ ਨੇ ਬੜਾ ਪਸੰਦ ਕੀਤਾ ਉਸ ਹਵਾਲੇ ਨਾਲ ਕਿ ਜਿਹੜੇ ਬਟ ਸਾਹਿਬ ਜਿਹੜੀ ਬਾਤ ਗੁਫਤਗੂ ਕਰਦੇ ਨੇ ਕੁੱਪਰਾਂ ਦੇ ਹਵਾਲੇ ਨਾਲ ਕੁਝ ਹੋਰ ਜਿਸਮ ਦੇ ਇਹਨਾਂ ਦੇ ਜਿਹੜੇ ਜਿਹੜੇ ਹਿੱਸੇ ਨੇ ਉਹਨਾਂ ਦੇ ਹਵਾਲੇ ਨਾਲ ਉਹਨਾਂ ਨੇ ਉਹ ਬੜਾ ਐਪਰੀਸ਼ੀਏਟ ਕੀਤਾ ਕਿ ਯਾਰ ਮਜ਼ਾ ਆਇਆ ਬਟ ਸਾਹਿਬ ਨੇ ਜਿਹੜੀ ਗੱਲ ਜਿਹੜੀ ਕੀਤੀ ਹੈ ਅੱਜ ਵੀ ਸਾਡੇ ਨਾਲ ਨਾ ਕੋਈ ਐਸੇ ਮੌਜੂਦ ਜਿਹਦਾ ਤੁਸੀਂ ਕਹਿੰਦੇ ਹੋ ਮੈਂ ਸਵਾਲ ਕਰ ਲੈਣਾ ਪਰਾਂ 'ਤੇ ਕਹਿੰਦੇ ਹੋ ਪਰਾਂ 'ਤੇ ਕਰ ਲੈਣਾ ਦੁਮ 'ਤੇ ਕਹਿੰਦੇ ਦੁਮ 'ਤੇ ਕਰ ਲੈਣਾ ਜੇ ਤੁਸੀਂ ਜਿਸਮ ਦੇ ਹਿੱਸੇ 'ਤੇ ਕਹਿੰਦੇ ਹੋ ਸਿਰ 'ਤੇ ਕਹਿੰਦੇ ਹੋ ਅੱਖ 'ਤੇ ਕਹਿੰਦੇ ਹੋ ਆਪਾਂ ਸਵਾਲ ਕਰਦੇ ਹਾਂ ਕੋਈ ਟਿਪੀਕਲ ਮੈਨੂੰ ਨਾ ਉਹਦਾ ਕੋਈ ਜਵਾਬ ਦਿਓ ਤੁਹਾਨੂੰ ਕਹਿ ਕੇ ਕਬੂਤਰ ਦੇਸੀ ਤੁਹਾਡਾ ਤੋਲ ਹੈ ਤੁਹਾਡਾ ਇਲਮ ਹੈ ਕਿਸੇ ਸਿਖਾਇਆ ਨਹੀਂ ਜਾਂਦਾ ਇਸੇ ਤਰ੍ਹਾਂ ਹੀ ਧੁੱਪ ਸੇਕਣ ਨਾਲ ਤੇ ਕਬੂਤਰ ਗਵਾਨ ਨਾਲ ਆਉਂਦਾ ਜੀ ਠੀਕ ਹੈ ਤਾਂ ਹੀ ਕਬੂਤਰ ਨਾਲ ਅੱਛੇ ਉਸਤਾਦ ਕੋਲ ਆਉਂਦਾ ਉਹ ਨਾਲ ਬੈਠਾ ਹੋਵੇ ਨਾ ਅੱਛਾ ਉਸਤਾਦ ਹਾਂਜੀ ਅੱਛਾ ਕਿਸੇ ਕੋਲ ਕਿਸੇ ਨੂੰ ਜਿਹਨੂੰ ਤੁਸੀਂ ਆਪਣੇ ਜਿਸ ਵੀ ਇਲਾਕੇ ਦਾ ਸਾਨੂੰ ਕੋਈ ਦੇਖ ਰਿਹਾ ਉਹਨੂੰ ਚਾਹੀਦਾ ਆਪਣੇ ਸੀਨੀਅਰ ਉਸਤਾਦ ਦੀ ਇੱਜ਼ਤ ਕਰਨ ਆਪਣੇ ਇਲਾਕੇ ਜਿਹੜੇ ਲੋਕ ਬਾਜ਼ੀਆਂ ਉਡਾਉਂਦੇ ਨੇ ਨਾ ਜੀ ਬਟ ਸਰ ਜ਼ਿਆਦਾਤਰ ਜਿਹੜੇ ਬਾਜ਼ੀਆਂ ਉਹਨਾਂ ਕੋਲ ਟਾਈਮ ਕਰਨ ਉਹਨਾਂ ਦੇ ਉੱਡੇ ਕਬੂਤਰ ਦੇਖੋ ਉਹ ਜਿਸਮ ਬਾਡੀ ਦੀ ਜਿਹੜੀ ਪਛਾਣ ਹੈ ਨਾ ਹਾਂਜੀ ਜਿਸਮ ਜੋੜ ਬੈਲੈਂਸ ਦੀ ਇਹ ਤੁਹਾਨੂੰ ਉਦੋਂ ਆਉਣੀ ਹੈ ਜਦੋਂ ਤੁਸੀਂ ਅੱਛੇ ਖਿਲਾੜੀ ਦੇ ਕਬੂਤਰ ਉੱਡਦੇ ਦੇਖਣੇ ਔਰ ਖਾਸ ਉਹਦੇ ਟੈਂਪਰੇਚਰ 'ਚ 80 ਦੇ ਕਬੂਤਰ ਨਾ ਦੇਖੋ ਜੀ ਠੀਕ ਹੋ ਗਿਆ ਜੇ ਤੁਸੀਂ ਕਾਮਯਾਬ ਹੁਣ ਇਹ ਨਹੀਂ ਹੈਗਾ ਸਿੱਖਣ ਨਾਲ ਉੱਡਦਾ ਕਿਤੇ 80 ਚੜਾ ਲਓ 8 ਵੇ ਪੈ ਰਿਹਾ ਤੁਸੀਂ ਉਹਨੂੰ ਵੇਖ ਕੇ ਫੜ ਕੇ ਜੋੜੇ ਬਣਾਉਣੇ ਸ਼ੁਰੂ ਕਰ ਦਿਓ ਇਹ ਨਹੀਂ ਕਿ ਉਹਦੇ 'ਚ ਭੈੜ 80 ਵੀ ਜਿਹੜਾ ਬਹਿੰਦਾ ਉੱਡਦਾ ਅੱਛਾ ਹੀ ਹੈ ਲੇਕਿਨ ਕੋਸ਼ਿਸ਼ ਕਰੋ ਜਿਹੜਾ ਟੈਂਪਰੇਚਰ 'ਚ ਉੱਡਦਾ ਨਾ 40 ਤੋਂ ਬਾਅਦ 42 ਤੋਂ ਬਾਅਦ ਹਾਂਜੀ ਯਾਨੀ ਕਿ ਗਰਮੀ ਦਾ ਕਬੂਤਰ ਨੂੰ ਇੱਕ ਹੋਰ ਜਿਹੜਾ ਡੱਕ ਡੱਕ ਤੇ ਜਿਹੜੇ ਸ਼ਹਿਰ ਉੱਡ ਰਹੇ ਨੇ ਫੈਸਲਾਬਾਦ ਦੇ ਤੁਹਾਡੇ ਸ਼ਹਿਰ ਹੈ ਜੀ ਜੀ ਬੜੇ ਬੜੇ ਗਰਮ ਨੇ ਮੀਆਂ ਵਾਲੀ ਦੇ ਹਾਂ ਸਾਡਾ ਇਲਾਕਾ ਵੀ ਕਾਫੀ ਹਾਂਜੀ ਕਰਾਚੀ ਵੀ ਹੈ ਲਾਹੌਰ ਹੈ ਬੜੇ ਬੜੇ ਸ਼ਹਿਰ ਕਸੂਰ ਹੈ ਮਲਤਾਨ ਹੈ ਗੁਜਰਾਲ ਹੈ ਸਿਆਲਕੋਟ ਹੈ ਇਹਨਾਂ ਦੇ ਕਬੂਤਰ ਇਹਨਾਂ ਦੇ ਉੱਡਦੇ ਅੱਛੇ ਉਸਤਾਦਾਂ ਨੇ ਬਕਾਇਦਾ ਭੱਜੇ ਦੇ ਦੂਜੇ ਸ਼ਹਿਰਾਂ ਨਾਲ ਆਪਣੇ ਸ਼ਹਿਰ ਦੇ ਸੀਨੀਅਰ ਉਸਤਾਦ ਨਾਲ ਟਾਈਮ ਕਰੋ ਬੂਟੇ ਉਹਨਾਂ ਦੇ ਕੋਲ ਟਾਈਮ ਦਿਆ ਕਰੋ 12 ਵਜੇ ਤੋਂ ਖਾਸ ਉਹਦੇ ਕਬੂਤਰ 1-2 ਵਜੇ ਤੋਂ ਬਾਅਦ ਜਾ ਕੇ ਦੇਖਿਆ ਕਰੋ ਠੀਕ ਜਿਹੜਾ ਕਬੂਤਰ ਉੱਡਦਾ ਉਸ ਤੋਂ ਲਗਾ ਹੋਵੇ ਨਾ ਜੀ ਜੀ ਤੇ ਆਉਂਦੇ ਕਬੂਤਰ ਕੁੰਡਾ ਕੈਂਚੀ ਮਾਰਦਾ ਰਹੇ 7 ਕੁੰਡਾ ਚਲਾਉਂਦਾ ਰਹੇ ਬੈਨ ਯਾਨੀ ਕਿ ਤੇਜ਼ ਤੇਜ਼ ਉਹ ਪਰ ਲੱਗਦਾ ਜੇ ਤਾਰਾ ਉੱਡਿਆ ਮੈਂ ਤਾਂ ਥੋੜੀ ਇੱਕ ਟਿਪ ਦੇ ਦਿੰਦਾ ਜੇ ਨਹੀਂ ਸਮਝ ਆਂਦੀ ਨਾ ਜੀ ਠੀਕ ਕਬੂਤਰ ਜਾਂਦੇ ਪਤਾ ਲੱਗਦਾ ਜਿਹੜਾ ਮੂੰਹ ਚੁੱਕੇ ਉੱਤੇ ਸਮਾਨ ਜਾਂਦਾ ਜੀ ਠੀਕ ਹੋ ਗਿਆ ਇੱਕ ਕਬੂਤਰ ਜਦੋਂ ਆਂਦਾ ਹੋਇਆ ਦੇਖੋ ਲਾ ਕੋਲਾ ਕਬੂਤਰ ਨਾਲ ਪਰ ਛੱਡ ਕੇ ਥੱਕੇ ਆ ਜਿਹੜਾ ਆ ਯਾਨੀ ਕਿ ਇਦਾਂ ਹੀ ਆ ਕਿ ਜਿਵੇਂ ਥੱਕਿਆ ਕਿ ਮੈਂ ਜਗ੍ਹਾ ਬੈਠਣ ਲੱਭਦਾ ਪਿਆ 2 ਦਿਨ ਬਾਅਦ ਆਇਆ ਕਬੂਤਰ ਜਾਂ ਜੂੜੇ ਹੀ ਕੰਮ ਆਣੇ ਨੇ ਤੇ ਨਾ ਉਹਨਾਂ ਤੁਹਾਨੂੰ ਡੱਕ ਡੱਕ ਤੇ 11 ਬਾਦੀਆਂ ਤੇ ਕਰ ਪਹੁੰਚਾਣਾ ਠੀਕ ਠੀਕ ਉਹ ਹਲਕੇ ਨੇ ਜਿਹੜਾ ਕਬੂਤਰ ਇੰਜ ਬੈਠੇ ਤੇ ਕੋਲ ਕਈ ਅਕਸਰ ਬੰਦੇ ਬੈਠਣ ਨੂੰ ਕਹਿੰਦੇ ਯਾਰ ਇਹ ਲੈ ਤਾਦਾ ਉੱਡਿਆ ਕਹਿੰਦੇ ਪਤਾ ਹੀ ਨਹੀਂ ਜਦੋਂ ਬੈਠਦਾ ਥੋੜਾ ਜਿਹਾ ਦੱਸਦਾ ਕਿ ਮੈਂ ਉੱਡਿਆ ਸ਼ਾਮ ਉਹ ਕਬੂਤਰ ਅੱਛੇ ਨੇ ਠੀਕ ਉਹ ਕਬੂਤਰ ਡਬਲ ਤੇ ਵੀ ਉੱਡਣਗੇ ਡੱਕ ਤੇ ਵੀ ਉੱਡਣਗੇ ਕਬੂਤਰ ਬਚਪਨ ਉੱਡੇਗਾ ਕਦੀ ਨੀ ਉੱਡੇ ਹੀ ਉੱਡੇਗਾ ਕਈ ਲੋਕ ਛੱਡਦੇ ਨੇ ਧਾਗਾ ਫੰਡੇ ਲੈਂਦੇ ਨੇ ਵੱਡੇ ਵੱਡੇ ਕਬੂਤਰ 2-2 ਸਾਲ ਏਡੇ ਜੋੜਿਆਂ ਚੋ ਉਹ ਛੱਡ ਲੈਂਦੇ ਨੇ ਉਹ ਅਗਰ ਬਲੀਡਰ ਵੀ ਤੇ ਨਹੀਂ ਉੱਡਦੇ ਕਈ ਹਾਂਜੀ ਮਸਤੀ ਪੈ ਜਾਂਦੇ ਨੇ ਉਹ ਮਾਦੀਆਂ ਦੇ ਹੀੜ ਉਹਨਾਂ ਹੁੰਦਾ ਉਹ ਸਾਡੇ ਸਾ ਬੰਦਾ ਕਹਿੰਦਾ ਆ ਜਵਾਨ ਹੋਇਆ ਕੋ ਮੈਨੂੰ ਕੋ ਜੋਸ਼ ਪਿਆ ਕਰੋ ਉਹਦਾ ਧਿਆਨ ਹੀ ਉਸ ਪਾਸੇ ਹੁੰਦਾ ਯਾਨੀ ਕਿ ਉਹ ਕਬੂਤਰ ਦਾ ਨੁਕਸ ਨਹੀਂ ਹੁੰਦਾ
रंग डंग उठते नहीं यार उड़ा नहीं बच्चे जो जोड़े पाएगा बच्चे बच्चे बहुत उठते बच्चे शाम बैठे गल सची है नोट कर लोग व्हाट्सएप देखने आया कि अक्सर जिहड़े ना असीं दोस्त जिन्हां ने हुण देखो ना बहुत सारे पैसे खर्च करदे ने कबूतरां दे वास्ते उह जिहड़े कॉस्टली कबूतर खरीदते हैं तो फिर उन्हां दा बार कढ़ण नूं दिल ते नहीं करदा वो फिर जे बाद कात अच्छे भी चल जांदे ना वो इदां जाया कबूतर हो जांदे ने कबूतर पर अक्सर देखो ना सुबह तो शाम पारी दिखा रहे मतलब जी बगल का पार दिखाता सेंटर का दिखाता आखिरी दिखाते यानी कि अमूमन हुण कैमरा इत्थे ही है ठीक है ना अमूमन कैमरा साढ़े टिके हुए है इस टाइम लेकिन ये ना मैं दो तीन तरह के कुंदे देखे है जिदे ना शायद ये सवाल पहला नहीं होया होगा इन्होंने ना मैं कई कुंदे देखे जो बिल्कुल देखे जो मेरा हाथ इधर आवे तो बिल्कुल सीधा है जिदा ए बिल्कुल सीधा मैं थले करता कैमरा बिल्कुल सीधा एक जरा ना वो थोड़ा जहा इदा खामदार हों थोड़ा जहा एक जहाँ ना कुप जहा जिदा बन जाता बिचो ना वो जो कुंदा खोली देना वरा उतों विचका ए लगता जिमें ना कुप जहा बनया हों उतों उतला हिस्सा और इदा इदा हों और हिस्सा हों पर मैं देखे कि बड़े शानदार परवास के हवाले ना ही है ये मतलब तारी की राय है फितरत लम्मा जाना ब्लड लाइन खून बिलकुल नेचर कुत्ता एक लड़ता एक कुत्ता शिकार लगता है एक कुत्ता दौड़ लाता वह भी कुत्ते ही लगा निकली करो लभदी नहीं पई क्योंकि पर ही लग गए कबूतर शराबी क्रास हो गया कुंदा बड़ा अच्छा कूपे हथा ने डिजाइन बनाया ब्लड ही नहीं जाना ला मैं कितो लिया मैं मलिक साहब ना जवे साहब फैसला पा जाए मैं कूपा जमें परेशान हो जाओगे गलत रीत पा रहे हो ठीक हो गया कबूतर की चेसी फ्रेंड है ना जो इंसान का भी शोल्डर तनक भी रखा मेरे इंटरव्यू देखो चीज बंद शेप ही लगा छोट बंदा है ना शोल्डर छोटे ने बाह वी छोटी नहीं होता किसी काम च नहीं आ सकता नसल ओरी अगो नसल भी खराब हो जाएगी बच्चिया जी फॉल्ट आएगा कबूतर का बैलेंस है वे कि जिसम जोड़ बंद और थलो पूरा बनया हो लोग कश्ती है डुड़ कबूतर किसी भी शेप जो है कद बैलेंस मुकाबला हड्डी होनी चाहिए ऐसी बनी हुई जिन्हों फट के कहना यार की चीज मास्ते च फड़नी तैयार होंगे ने जोड़े भी तैयार होंगे सख्त सख्त बने कबूतर ऐ लोग मुलायम मुलायम पर होंगे ने मुलायम पर होंगे ने उन्हां दी तीली भी शेप पई है बड़ी वड्डी किताब है जिहड़ी तुसीं इंटरव्यू जे लोकां नूं सिखाण तों इंज नहीं आणी मैं अगे वी कह छे उस्ताद को टाइम दे ना प्रैक्टिकल ना प्रैक्टिकल जरूरी है ऐ मैं तुहानूं किस नाल घोल के पढ़ाता तां हुण कई चार उंगलां ते लगे ने कोई तीन उंगलां लगा यार हर बंदे दी उंगली अपनी है हर बंद सत्त का स्टाइल छोटा कि गलत गूढ़ ला रहे हो कि वेचन सिर्फ वेचन आले की वजह ना सारा काम हो रहा ठीक हो गया अल्लाह को मंगो कारोबार करो बिजनेस करो ओ चो कमाओ शौक देन का ना है उस्ताद का मैं नहीं देना लेना नहीं बंदे छे उस्ताद बदल के अगे आया उस्ताद बदलदार घंटे बाद
कबूतर देखी देने जिरा कबूतर गिराई करके उड़ता है परवाह लड़ किसी के घर चले एक आधार कबूतर ना लो अगर नहीं समझ उन्होंने यार जरा तेरा जोड़ा उड़ता बच्चे ले लो जरूर था उन्होंने बता लो साढ़े पांच और दसो शॉर्टकट कर देना जोड़ वड्डा छोटा है हड्डी छोटी है पर अच्छा लगा खून चंगा गढ़ाई करी जा रहा है नरम मौसम तुम वो चुके लिया सो कल तो मैंने कहो जी हथे दसे शाम वड्डा जोड़े पाना है नहीं जिसम पॉइंट भी पूरे हो यानी कि कंबीनेशन है एक चीज पूरा कंबीनेशन है पर्दा पहले भी 6 परां दे करना मैं दसे है 4 पर है जे होर बाहर दे परां दी गेम होर होर अजे ते मेरे को कट्टे कबूतर दी उतराव साहब आए जी इंटरव्यू ले आ रहे जो सर मेरे को कबूतर बाहर कट्टे में अक्सर रहना बाहर छड़े हुंदे सर कोटे कबूतर हुंदे ठीक हो जी मेरे को सारे कबूतर से कट्टे है क्योंकि असि बाहर उड़ा रहे हां हुन मैंने दसो बाहर दे 4 परां दी गेम होर 6 पर ते तुहानू दसया किधर जाने चाहिदे ने चार दसवां पर नौवे थले आना चाहिए अंदर आने चाहिए ठीक हो गया लोगों मेरे को हर चीज वारी वारी दसी जाती है क्योंकि इना पहले मकान हाँ बिल्कुल सही है मैं दसो मैं सारा पर तुम अच्छा दे देना वा थलो जिसम ही खराब है जोड़ ही खराब है तो किसी काम नहीं आएगा किसी और जोड़े भी काम ही नहीं करेगा मैं पर नु की करना जब तुझे हाथ से डिजाइन किन्ने माशाला बनाए हैं मेरे किसी काम दे नहीं है क्यों मैं उन्होंने वेखना मुकम्मल ही नहीं है बैलेंस ही नहीं है गड्डी है मोटरसाइकिल है कोई भी है जिन्ना गोश्त होगा अच्छा होगा घट प्रभाव का होगा प्रैक्टिकली होना अच्छे कबूतर देखने और राय लैन वाली फिर तुम ज्यादा जो लोग ने 40-40 50-50 साल सीखे है ना तुम अगर 5-10 दो दिहाड़ियां कट के बह के सीख लो दो सगे तो सारा सुधा चोड़ लाइ जाओगे और तुम आसानी हो जाएगी बगैर गड्डी के पैर घसान ना लो लख रुपये के कबूतर खरीदने ना लो किसी अच्छे उस्ताद लड़ लगो टाइम दो फिर पैसा लाना कोई फनकारी नहीं मैं हूं ते घर जोड़ा अच्छा है उन्हें इन्होंने को आए ने मैं जोड़ा चंगा इन्हों को अच्छा जोड़ा है तो मैं जगह 2 लाख का लिया मेरे को मर जाना बाद मैं 2 लाख चो लिया तो मैं इलम तो लिता ही नहीं इलम सीखो मैं सारे दुनिया के जिन्हें भी कबूतर परवर को देख रहे एक मैं पैगाम देना चाहना कबूतर मगर ना भजो कबूतर की परख सीखना शुरू कर तुम कबूतर खुद चल के तेरे घर आ जाए मेहरबानी 2-2 हज़ार कबूतर रखनी बजाए 500-400-300-200 रख लो बर साहब तुहाडी गल ते ना बंदे जेड़े ना ओ दिल सुटदे पे है जी कि लाइन इक बन गई है कि जी क्या बात है यानी कि अप्रीशिएट किया जा रहा है असल च ना बर साहब असि जिन्ने भी इंटरव्यूज वगैरह जेड़े दोस्तां दे जदों करदे आ ना जाके उत्थे मकसद होर हुंदा है
ਤੁਹਾਡੇ ਨਾਲ ਅੱਜ ਮੇਰਾ ਟੋਟਲੀ ਜਿਹੜਾ ਨਾ ਗੱਪ ਸ਼ਪਦਾ ਉਹ ਇਹ ਸੀਗਾ ਕਿ ਤੁਹਾਡਾ ਬਿਲਕੁਲ ਲਬੋ ਲਹਿਜਾ, ਤੁਹਾਡਾ ਹਿਸਾਬ ਕਿਤਾਬ, ਤੁਹਾਡਾ ਉੱਠਣ ਬੈਠਣ, ਤੁਹਾਡਾ ਮਿਲ ਵਰਤਨ ਬਿਲਕੁਲ ਚੇਂਜ ਹੈ। ਇੱਕ ਮਤਲਬ ਇੱਕ ਟਿਪੀਕਲ ਤੁਹਾਡਾ ਸਿਸਟਮ ਹੈਗਾ ਜਿੱਦਾਂ ਉਸ ਤਰ੍ਹਾਂ ਨਹੀਂ ਹੈ। ਔਰ ਤੁਹਾਨੂੰ ਉਹ ਸ਼ੌਕ ਨਹੀਂ, ਮਤਲਬ ਜਿੱਦਾਂ ਮੈਂ ਅੱਗੇ ਜ਼ਿਕਰ ਕਰਕੇ ਹਟਿਆ ਕਿ ਜੂਏ ਤੋਂ ਪਾਕ ਟੂਰਨਾਮੈਂਟ, ਦੇਖੋ ਜ਼ਬਰਦਸਤ ਇੱਕ ਫਰੀ ਏਜੰਟ ਟੂਰਨਾਮੈਂਟ ਕਰਵਾਇਆ ਸੀ ਅਸੀਂ, ਔਰ ਪਹਿਲੀ ਦਫ਼ਾ ਲਾਹੌਰ 'ਚ ਹੋਇਆ ਸੀ ਇਹਦਾ, ਮਤਲਬ ਏਦਾਂ ਜ਼ੌਕ ਸ਼ੌਕ ਨਾਲ ਏਦਾਂ ਕੰਮ ਮੈਂ ਨਹੀਂ ਸੀ ਪਹਿਲਾਂ ਦੇਖੇ। ਇਨਸ਼ਾਅੱਲਾ ਤਾਲਾ ਫਿਰ ਕਦੇ ਕਰਾਵਾਂਗੇ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਟੂਰਨਾਮੈਂਟ ਐਸੇ ਕਰਾਓ ਫਿਰ ਕਿ ਲੋਕ ਖੁਸ਼ ਹੋਣ। ਹੁਣ ਤਾਂ ਦੇਖੋ ਨਾ, ਹੁਣ ਤਾਂ ਕੁਆਪ ਕਰਾਉਂਦੇ ਨੇ, ਉਹ ਕਹਿੰਦੇ ਨੇ ਐਂਟਰੀ ਦੇ ਦਿਓ ਮੂਸਾ, ਕੋਈ ਗੱਲ ਨਹੀਂ। ਉਹ ਕਹਿੰਦਾ ਜੀ ਮਹੱਲੇ ਮੇਰੀ ਬਾਜ਼ੀ ਲੱਗੀ, ਕਹਿੰਦਾ ਯਾਰ ਕੋਈ ਨੀ ਤੂੰ ਬਿਠਾ ਕੇ ਪਰਚਾ ਭੇਜ ਦੇ। ਤੂੰ ਪਰਚਾ ਭੇਜ ਦੇ, ਉਹਦਾ ਕੀ ਫਾਇਦਾ? 90 ਘੰਟੇ 90 ਘੰਟੇ ਤੇ ਬਣ ਜਾਣੇ ਨੇ। ਉਹਦੇ ਜਿਹੜਾ ਸਾਡੇ ਨਾਲ ਦੇ ਯਾਰ ਹਜ਼ਾਰਾਂ ਸ਼ੁਕੀਨ ਨੇ ਮੇਰੇ ਨਾਲ ਦੇ ਕਬੂਤਰਵਾਲਾ, ਜਿਨ੍ਹਾਂ ਨੂੰ ਛੁੱਟੀ ਮਿਲਦੀ ਕਿ ਥੋੜਾ ਬਹੁਤਾ ਟਾਈਮ ਕੱਢਦੇ, ਉਹਨਾਂ ਨੂੰ ਫਿਰ ਉਹ ਮੌਕਾ ਹੀ ਨਹੀਂ ਮਿਲਦਾ ਜਿੱਤਣ ਦਾ। ਬਟ ਸਾਹਿਬ ਤੁਹਾਡੀਆਂ ਦੋਸਤ ਗੱਲਾਂ ਵੀ ਸੁਣਦੇ ਪਏ ਨਾਲ ਨਾਲ, ਜੇ ਤੁਸੀਂ ਇੱਕ ਆਪਣੀ ਪਸੰਦ ਦਾ ਇੱਕ ਦਾ ਬਰਡ ਦਿਖਾਓ ਦੋਸਤਾਂ ਨੂੰ, ਮੈਂ ਸ਼ੌਕ ਕਰਵਾਉਣਾ। ਸਮਝ ਨਹੀਂ ਆਉਂਦੀ, ਬਰਡ ਦਿਖਾਣ ਦਾ ਹਾਂ ਤੁਸੀਂ ਆਈ ਤੇ ਲੋਕਾਂ ਨੇ ਵਪਾਰ ਖੋਲੇ, ਕਬੂਤਰ ਕਾਹਦੇ ਦਿਖਾਣੇ ਨੇ? ਤੁਸੀਂ ਇੱਕ ਜੇ ਬਰਡ ਦਾ ਸ਼ੌਕ ਕਰਵਾਓਗੇ ਨਾ, ਹੋ ਸਕਦਾ ਦੋਸਤਾਂ ਨੂੰ ਕੁਝ ਉਹਦੀ ਸਮਝ ਆਏ। ਆਪਾਂ ਗੱਲਾਂ ਤੇ ਕਰਦੇ ਪਏ ਆ, ਸਾਰੇ ਚੰਗੇ ਨੇ, ਸਭ ਨੂੰ ਸਮਝ ਹੀ ਗਏ ਜਾਂ ਦਿਖਾ ਦੇ ਇਹਨਾਂ ਨੂੰ ਕਰਾ ਦੇ ਸ਼ੌਕ। ਲੇਕਿਨ ਇਹਨਾਂ ਕੋਈ ਮੈਂ ਇਹ ਦਿਖਾਉਂਦੇ ਉਹੀ ਨੇ ਜਿਨ੍ਹਾਂ ਨੇ ਉਹ ਸਾਨੂੰ ਇਹ ਨਹੀਂ, ਅਸੀਂ ਆਪਣੇ ਘਰ ਨਹੀਂ ਨਹੀਂ ਬਟ ਸਾਹਿਬ ਇਹ ਗੱਲ ਨਹੀਂ, ਇਹ ਨਹੀਂ ਹੋ ਰਹੀ। ਦੇਖੋ ਇਹ ਵੀ ਹਿੱਸਾ ਹੈ ਨਾ ਇੱਕ ਚੀਜ਼ ਦਾ, ਜਿੰਝ ਕਰ ਮਿਹਨਤ ਜ਼ਰੂਰੀ ਹੈ, ਮਿਹਨਤ ਬਹੁਤ ਜ਼ਰੂਰੀ ਹੈ। ਮੈਂ ਤੁਹਾਨੂੰ ਜਿੰਨਾ ਜਿਹੜਾ ਭਲਵਾਨ ਖਾੜੇ ਨਹੀਂ ਨਾ ਜਾਏਗਾ, ਕਦੀ ਉਹ ਭਲਵਾਨ ਨਹੀਂ ਬਣ ਸਕਦਾ। ਕਬੂਤਰ ਜੋ ਮਹੀਨੇ ਬਾਹਰ ਉਡਾਏਗਾ। ਮੈਂ ਇੱਕ ਟਿਪ ਦੇਣ ਦੇਣਾ ਅੱਜ ਫਿਰ ਦੋਸਤਾਂ ਭਰਾਵਾਂ ਨੂੰ, ਮੇਰੇ ਦੇਖੋ ਬੜੇ ਬੜੇ ਸੀਨੀਅਰ ਮੇਰੇ ਤੋਂ ਵੱਡੇ ਨੇ, ਸਾਨੂੰ ਟਿੱਪਾਂ ਦੇਣੀਆਂ ਵੀ ਅਜੀਬ ਲੱਗਦਾ ਗੱਲ ਹੈ, ਸਭ ਦੁਨੀਆ ਆਪ ਬੜੀ ਉਸਤਾਦ ਹੈ ਬੜੇ। ਲੇਕਿਨ ਮੈਂ ਇਹ ਗੱਲ ਦੱਸਦਾ ਨਾ ਛੋਟਾ ਜਿਹਾ ਭਰਾ ਬੰਦੀ ਨਾਲ ਕਿ ਕਬੂਤਰ 12 ਮਹੀਨੇ ਬਾਹਰ ਰੱਖਿਆ ਕਰੋ, ਖੱਪੇ ਪਾ ਲਓ, ਇਸ ਤਰ੍ਹਾਂ ਦਾ ਪਾ ਕਰ ਦਿਓ, ਉਹਨਾਂ ਨੂੰ ਬਾਹਰ ਬਿਠਾਓ, ਤੁਹਾਡੇ ਕਬੂਤਰ ਤਾਂ ਨਜ਼ਾਰੇ ਦੇਣਗੇ, ਤੁਹਾਨੂੰ ਮਜ਼ਾ ਆਏਗਾ ਬਾਜ਼ੀ ਉਡਾਓ। ਯਾਨੀ ਕਿ ਬਾਹਰ ਹੀ ਰਹਿਣ, ਉਹ ਹਰ ਟਾਈਮ ਉਹਨਾਂ ਨੂੰ ਕੁੱਟ ਪੈਂਦੀ ਰਹੇ, ਦੋ ਦਿਨ ਧੋਂਦੇ ਮੁੱਕੇ ਤੇ ਉਹਦੀ ਮਹੀਨਾ ਤੋਂ ਉਹਨੇ ਪਟਾਈ ਜਿਹੜੀ ਰੈਸਟ ਸਾਡੀ ਕਿਤਾਬ ਬਸ। ਕਬੂਤਰ ਦੀ 12 ਮਹੀਨੇ ਰੱਖ ਲਓ, ਪਰ ਕੱਟ ਗਿਆ ਨਹੀਂ ਹੁੰਦਾ, ਸਰਦੀ ਖਰ ਪਰ ਕੋਹ ਰਾਤ ਲੱਗ ਸਾਹ ਹੋਈ। ਹਾਂਜੀ ਸਾਹਿਬ, ਉਹ ਤੇ ਤੇ ਬਾਹਰ ਰੱਖ ਤੋਂ ਮਰਾ ਤੇ ਹੀ ਹੈ ਨਾ, ਕਿ ਹਾਂ ਸਿਰਫ 10 20 ਫੁੱਟ ਤੇ ਜੇਕਰ ਘੁੰਮਦੇ ਰਹਿਣ ਤੇ ਕੋਈ ਗੱਲ, ਵਾਪਸ ਆ ਜਾਣਾ, ਵਾਪਸ ਆ ਜਾਣਾ ਕੋਠੇ ਤੇ ਬੈਠ ਕੇ। ਮੈਂ ਗੱਲ ਉਹਨਾਂ ਜਿਸਮ ਬਾਡੀ ਇਸ ਤਰ੍ਹਾਂ ਦੇ ਹੋ ਜਾਣਗੇ ਕਿ ਉਹ ਦੇਖਣ ਵਾਲਾ ਖੁਦ ਸਿੱਖਣਾ ਸ਼ੁਰੂ ਹੋ ਜਾਊਗਾ। ਯਾਨੀ ਕਿ ਮਜ਼ਾ ਆਏਗਾ। ਇਹ ਤੇ ਤੁਸੀਂ ਬਿਲਕੁਲ ਉਹੀ ਗੱਲ ਹੀ ਕਰਤੀ ਕਿ ਜਿੱਦਾਂ ਭਲਵਾਨ ਪਹਿਲੇ ਦਿਨ ਬੱਚਾ ਜਾਂਦਾ ਹੈ ਅਖਾੜੇ ਵਿੱਚ, ਫਿਰ ਆਸਾ ਆਸਾ ਉਹਨੇ ਡੰਡ ਬੈਠਕਾਂ ਮਾਰਦਾ ਤੇ ਆ ਸਰਗੀਆਂ ਉਹਦੇ ਸ਼ੋਲਡਰ ਬਣ ਜਾਂਦੇ, ਉਹਦੀ ਬਾਡੀ ਬਣ ਜਾਂਦੀ ਹੈ ਸਾਰੀ, ਇਹ ਇਸੇ ਸਿਲਸਿਲੇ ਦਾ ਹਿੱਸਾ ਬਣਦਾ। ਹਾਂਜੀ, ਉਹਨਾਂ ਦੇ ਸ਼ੋ ਜਿਸਮ ਤਿਆਰ ਹੁੰਦੇ ਨੇ, ਉਹ ਤੁਹਾਨੂੰ ਫਿਰ ਉਹਨਾਂ ਜਿਹੜਾ ਨਾ ਉਹਨੇ ਬੱਠੀਏ ਬਗਲਾਂ ਦਾ ਕਹਿੰਦੇ ਨੇ, ਬਗਲਾਂ ਦੇਖੋ ਦਹਾਤੀਆਂ ਸਾਰਾ ਪਰ ਵੇਖ ਲੋ, ਪਰ ਦੀ ਸ਼ਾਈਨਿੰਗ ਦੇਖ ਲੋ, ਤੀਲੀਆਂ ਦੇਖ ਲੋ। ਹੁਣ ਇਹਦਾ ਬੱਚਾ ਜਿਹੜਾ ਨਾ ਪਿਛਲੇ ਸਾਲ ਬਾਦੀ ਦੇ ਵਿੱਚ ਜਿੱਤਿਆ ਸੀ, ਉਹ ਪੱਠੀ ਤੁਹਾਨੂੰ ਮਾਦੀ ਹੈ ਲਾਈ ਜੋੜੇ ਪਾਈ, ਉਹਨੇ ਦੇਖੋ ਇਹ ਆਪ ਹੀ ਉੱਡੀ ਹੈ, ਠੀਕ ਹੋ ਗਿਆ। ਇਹ ਬੱਚਾ ਹੀ ਉੱਡਿਆ ਨਾ ਜਿਹੜਾ ਪਿਛਲੇ ਸਾਲ ਦਾ, ਇਹ ਬੱਚਾ ਇਹ ਗੇਟ ਦੇ ਵਿੱਚ ਇਹਦਾ ਬੈਠਾ ਸੀ, 5:40 ਦੇ ਉੱਤੇ ਬੈਠਾ ਸੀ ਬਾਦੀਆਂ ਨਾ ਕਾਪਾਂ 'ਚ, ਫਿਰ ਉਹ ਇਹਨੂੰ ਹੋ ਗਿਆ ਢਿੱਲਾ ਜਿਹਾ, ਤੇ ਫਿਰ ਇਹਨੂੰ ਪਾ ਲਿਆ ਜੋੜਿਆ, ਦੇਖੋ ਜੋੜਿਆਂ 'ਚ ਕਰ ਲਿਆ ਸਾਰਾ, ਠੀਕ ਹੋ ਗਿਆ। ਇਹ ਦੇਖੋ ਹੁਣ ਦੇਖੋ ਤੁਸੀਂ ਆਪ ਦੱਸੀ ਜਾਓ, ਇਹ ਦੇਖੋ ਬਗਲ ਦੇਖ ਲਓ ਭਰਵੀਂ, ਮੈਂ ਪਰ ਦੇਖ ਲਓ। ਉਹੀ ਕਹਿਣ ਲੱਗਾ ਸੀ ਬਟ ਸਾਹਿਬ, ਇੱਕ ਨਾ ਜਿਹੜੀ ਚੀਜ਼ਾਂ ਜਿਹੜੀਆਂ ਨਾ, ਦੇਖ ਮੈਂ ਜਿੰਨੇ ਵੀ ਅੱਛੇ ਬਰਡ ਦੇਖੇ ਅੱਜ ਤੱਕ, ਮੈਂ ਉਹਨਾਂ ਦਾ ਇਹ ਪਰ ਮੈਂ ਵੱਡਾ ਹੀ ਦੇਖਿਆ ਨੀ ਜਿਹੜਾ, ਜਿਨ੍ਹਾਂ ਨੇ ਸ਼ਾਮ ਤੱਕ ਪ੍ਰਵਾਦਾਂ ਦਿੱਤੀਆਂ ਨੇ ਜਾਂ ਜਿਹੜੇ ਜੋੜਿਆਂ 'ਚ ਕਬੂਤਰ ਜਿਹੜੇ ਸ਼ਾਮਿਲ ਹੋਏ ਨੇ, ਉਹਨਾਂ ਦਾ ਮੈਂ ਪਰ ਵੱਡਾ ਦੇਖਿਆ। ਇਹ ਜਿਹੜੀ ਕੰਨੀਆਂ ਜਿਹੜੀਆਂ ਮੈਂ ਹਮੇਸ਼ਾ ਜਿਹੜੀਆਂ ਨਾ, ਦੇਖੋ ਉਂਗਲੀ ਨਜ਼ਰ ਆ ਰਿਹਾ, ਮੇਰਾ ਹੱਥ ਨਜ਼ਰ ਆ ਰਿਹਾ ਥੱਲੇ, ਬਿਲਕੁਲ ਆਰ ਪਾ ਰਿਹਾ ਸ਼ੀਸ਼ਾ, ਬਿਲਕੁਲ ਸ਼ੀਸ਼ੇ ਤਰ੍ਹਾਂ, ਇਹਨੂੰ ਮੁਲਾਇਮ ਕਹਿੰਦੇ ਨੇ ਇਹ ਤਾਰੇ, ਇਹ ਬੱਚੇ ਬਾਲਣ ਵਾਲੇ ਕਬੂਤਰ ਥਾ ਰਹੇ, ਉੱਡਣ ਵਾਲੇ ਨੀ ਗੇ, ਤੇ ਇਹ ਬੱਚਿਆਂ ਦੀ ਮੁਲਾਇਮੀ ਤੇ ਅਸਰ ਨੀ ਹੁੰਦੀ, ਇਹ ਬਲੱਡ ਲਾਈਨ ਖੂਨ ਹੀ ਚ ਹੁੰਦੀ ਹੈ। ਅਜੇ ਬੱਚੇ ਪਾਲਣ ਨਾਲ ਕਬੂਤਰ ਕਮਜ਼ੋਰ ਹੋ ਜਾਂਦਾ, ਇਹਨਾਂ ਨੂੰ ਇਹ ਜਿਹੜਾ ਜਿੱਦਾਂ ਮੈਂ ਕਹਿ ਕੇ ਹਟਿਆ ਨਾ ਪਹਿਲਾਂ, ਇਹਨਾਂ ਦੇ ਵਿੱਚ ਮੈਂ
बड़े बर्ड देखदा पिया उन्हां दा मैं ऐ पर जिहड़ा ना बगला वाला पहला पर भी इह भी मैं बड़ा मतलब एक्स्ट्रा लार्ज देखदा इहदे भी कोई खास खूबी विच इहनां चीज शामिल नाल हुंदी है जी पर वड्डा होना या बराबर होना कबूतर दे ऐ पर दे उत्ते इत्थों शेप इधर होनी चाहिए ऐ सब तो अच्छा होंदा जदों फड़ो ना पता लग ऐ चीज जिहड़ी ना इत्थों इंज जिन्ना जुड़िया होगा ना इंज पाटेगा उत्तों हां जी ऐ चीज होनी चाहिए है चीज जिहड़ी ना इहदे उत्तों पर नहीं छड़ना चाहिए मजबूत कबूतर जाया नहीं होगा जो अंदाज सारे लाइव देख रहे देख लड़ देख और हर कबूतर च नहीं होंगे ठीक है पर जरा ना वाले पर देखो आप जुड़े है ना उत्तो इंज घूम के अगो अंदर नु आवे अंदर नु इतना सब तो अच्छा पर मजबूत हवा नहीं लीक होगी जी ठीक हो गया जेड़ा कबूतर वड्डा पा रहे ना इना या छोटा है वो पाटा है ना अगर इथो इस तरह प्रेशर टूटेगा आम नरम मौसम जो भी उड़ेगा बिल्कुल शाम को बैठे मेरे को कह दो जी साल उन्होंने कह दी इस तरह हूं बह गया अजीब अच गल टेम्परेचर की गल कर रहे हैं 40-42 तो बाद कबूतर नहीं बहना देखो पर आ गया दोस्तों देखना नवी परख जी ना एज रख लो ए जरा पर है ना वाला पर ए उत्तो इंज आ गया इधर आन अंदर आन सब तो अच्छा प्रवास कबूतर वाले उधर यानी पहली बगल का पहला पर जरा बगल नीचे होना चाहिए थले जिन्ना निकले ओने अच्छा ओना ही ज्यादा अच्छा लो जी देखो बट साहब पर डाना पर खोल दे देखो शेप बनी है हर कबूतर देखो देख रहे हैं हूं यही गल तो मैं दहांदा नहीं फिर परखा दूजे पास गल चली जाती ना नहीं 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 दसो हम कबूतर फड़ांगे तो गल निकल गए उन्हें देखो दसिया कि पर अज तुम एक दोस्तों दसिया कि पर देखो किन्ना वाया उत्ते चढ़िया पर गायब हो रहा है मजबूती है फिर शोल्डर की गेम है शोल्डर ऐ जिन्ना बरीक गोश्त नहीं होना जिहड़ा थले आ इत्थे हड्डी नकीले होण ते लम्मे होण यानी कि जिहड़ी हड्डी नजर आ रही हो तुहानूं चुभ नजर आवे नोका चुभणी जिहड़े जो बन ने ए चुभणे जिहड़े अंदर ते बाहर अच्छा नोकीले होणगे ना उन्ना अच्छा प्रवादी कबूतर गोश्त नहीं होना चाहिए ठीक होगा जी बयान च नहीं आई मैं तो नहीं आई क्योंकि आया नोट कर लो दो चीजा मैं नहीं दसिया पर देखो किथे गया हां जी ये बिलकुल गायब हो गया गायब हो गया देखिए अच्छा आई है बिलकुल बिलकुल नजर नहीं आ रहा बल्कि बगला पार और तो बाहर है चीज देखो ए कबूतर फिर जी शोल्डर इथो लेंथ लंबी होनी लेंथ जी ना बलिए लंबी होनी चाहिए करो व्हाट्सएप खोलो लेंथ जिन्नी लंबी हो बरीक हो नकीली हो वाला दो जोड़ होंगे ने एक जोड़ है अंदर होंगे थले इथो बिलकुल जी ए नकीला होना चाहिए जी इधर जोड़ होंगे जिन्ना बरीक शोल्डर लंबा अच्छा लंबाई ना व्हाट्सएप फड़ लगा लंबाई कह रहे हो हड्डी तो लैके लम्मी होनी चाहिए इस तो भी लंबी होगी उस तो अच्छा होगा इस तो भी अच्छा होगा दहाई जो दखाई जो देखो दहावे गलिया निकलन गांधर ही रहने अच्छी गल चलो ए होनी चाहिए गलां तो निकलनी चाहिए आप इलम जन्द नाल लैके जाना व्हाट्सएप जो तकसीम करना जिंदगी दुनिया तक साडा नाम इदां रहना इज्जत भी ओहदे च देण नाल इज्जत देण नाल दित्तियां मैं पहले नहीं दसियां सी अज तक दो चीजां कई दोस्त कहंदे सी कि उन्हां नाल दस्या नहीं कई ने मैंने फोन किया कि थोड़ा ना टिप सऊदी अरब साडे दोस्त ने इधरों दुबई कई कहते ने जी मेरे यूके आले भी कहते जी कुछ दसो मैं क्या किसी आएगा कोई बंदा होगा मूड जो भी दस देंगे मूड की गल है ना बिलकुल देखो ए दो चीजा दस दी शोल्डर हाँ जी देखो पहला पार किथे है हाँ जी मैं दिखाया जी लम्मा भी होवे ते बुरा नहीं छुद्र विच भी होवे ते बुरा नहीं एदी कोई गल्ल नहीं लेकिन पीछे होना नीचे होना चाहिए बगल दे अंदर आना चाहिए ओ अच्छा
अपनी गल नफी हूं करती जी तजर्बे प्रैक्टिकल करके आना बट साहब देख लो गल बड़े गए जी गल जी की बड़ी वीडी गल की गल जी मेरा जिन्नी तीन चार गल की बट साहब मेरा ख्याल है पहली दफा ऑनलाइन हो रही है जी ए इस तरह नहीं हुई इस तरह की क्या बात है जी नहीं बस जी कबूतर की कोई नहीं मैं गप शप नहीं कर रही ना लगो दिखा अच्छा बट साहब जी दहाई जी ना कह लो तुम अस्सी की दहाई शुरू कर लो अस्सी की दहाई तो पिछे आप चल जाइए ना इन्नी मारा मारी इन्नी तेजी कबूतरबाजी के हवाले नहीं है जिनी ए भी साल के अरसे च दो दहाइया च या तीसरी जी शुरू होने लगी है ये आई है यानी कि भी तो बई साल के लाहौर हो गया या कसूर हो गया फैसलाबाद हो गया सियालकोट हो गया इतने इन्ने लंबे कबूतर उड़ते नहीं कि जे वक्त आप गुजारते पे पीक का दौर है कबूतर परवरी का इस बहुत कबूतर ने बहुत लंबी परवाजा दिखाई यानी कि शाम शाम तक जेडे आम कसर कबूतर उड़े ने इन्होंने सारा दाना पानी का बहुत कमाल है इस पर कमाल है कबूतर ब्लड लैन का या कि जरा अपना वो जी मेडिसिन अजक चलती पी है जी लेकिन नर मादियां कठे रखे जोड़ा कठा रखते दाना पानी कठा खांदे कठे उठते कई बार मादी अंडा ला देंगे अगर यार में बैठ के पता नहीं हूं जरा खुडे भी अच्छे बन गए लोगों को पैसे भी बन गए कबूतर बन रिश्ता कोई नहीं दिता टूटे खुडे होंगे हूं एन जी मैं कई दफा इंडिया वेखना कोई मूवी आई है तो उन्होंने कोई अज यही दौर है यह बदल गए ने अगे निकल गए ने मेरे इंडिया वाले भरा ने उन्होंने उस तरह सादे ने इंडे देखो लहदा लहदा खुडे बनाना लहदा लहदा माहौल देना बड़ा अच्छा होंगे ना रलैदा रहन फिर 12 मिनट ट्रेनिंग ज्यादा अच्छी आ गई दाना पानी अच्छा आ गया उदो मेडिसिन बुरा समझा जाता सादा काली मिर्च को साह सा दौर ही दें दे अच्छ 30-40 साल पहले तो कहने अद्धा टोटा मूह टोके दे देना पर पुटाई दी बच्चा पुटता चार पर दिल करे उस्ताद कह मार दवा मैं जुलम करता एडे मासूम लोग होंगे वजह आई निदाम चल रहा उन्होंने इज्जत करो सीनियर की इज्जत करो मेरी नजर जो हीरो ने अगर अखलाक खान साहब वकरा ने बंदे गलत लोग अस अगे आए कोई बच्चा अगे जहीन हो बाप को पाता यार बच्चे पाल दिया कोई ऐसा पुत्र निकल आता जो सारे ने अगो पाल दिया मेरा बड़ा भाईचारा बड़ा दोस्ताना यकीन करो बाजी लाना बड़े बड़े मैं घट लोग देखे ने बाजी लाना उस बंदे दलेरी ना किता और हस के किता यार इज्जत करो कई मजाक कर दे यार खुश अपने दिल नु खुश रखदा अगले का भी खुश रहा सो खिडारी ने खिडारी की इज्जत करो मियां वाली आले ने बहुत अच्छे प्लेयर बड़े बड़े अच्छे प्लेयर अकमल साहब अकमल भाई बहुत अच्छे प्लेयर यूसुफ साहब के अच्छे नफीस इंसान ने उन्होंने प्यार लोगों की खिदमत कर रहे ने दोस्तों नु टाइम दे रहे ने आरव खान है उत्ते और बड़े बड़े नाम ने तुसी हर शहर कोई शहर ला लो सखर देख लो गदरफर महर गदरफर महर बहुत अच्छा कर रहे हैं कितना अच्छा कर रहे हैं फैसिंद देख लो कोई मुल्तान देख लो मैंने दसो कसूर देख लो कोई शहर है जिना मेहमान नवाजी या प्यार मोहब्बत नहीं करता जैसे कही लोगों ने किया अज बच्चे किसी बह जाए 7 बजे
ਨਵੇਂ ਮੁੰਡੇ ਨੇ ਮਿਹਨਤ ਕੀਤੀ ਅੱਛੇ ਉਸਤਾਦਾਂ ਕੋਲ ਉਤਰ ਲਿਆ ਉਡਾ ਲਏ ਤੇ ਉਹ ਕੱਲ ਤੋਂ ਕਹਿੰਦੇ ਪੁਰਾਣੇ ਕੀ ਸਾਨੂੰ ਨਹੀਂ ਗਲਤ ਗੱਲ ਪੁਰਾਣਿਆਂ ਦੀ ਵਜ੍ਹਾ ਤੋਂ ਸਾਰਾ ਕੁਝ ਹੈ ਮੈਂ ਸਿਰ ਆਨੰਦ ਦਿੰਦਾ ਯਾਰ ਇਹ ਲੋਕ ਬੜੇ ਨਫੀਸ ਹੋਏ ਨੇ ਇਹਨਾਂ ਦੀ ਇਹਨਾਂ ਕੋਲ ਘੱਟ ਟਾਈਮ ਘੱਟ ਪੈਸਾ ਘੱਟ ਸਹੂਲੀਅਤ ਉਹਦੇ ਵਿੱਚ ਉਹਨਾਂ ਨੇ ਸ਼ੋਅ ਕਰਕੇ ਉਹਨੇ ਗਰਾਊਂਡ ਅੱਜ ਉਹਨਾਂ ਦੇ ਕਬੂਤਰਾਂ ਨੇ ਬਣਾਏ ਸੀ ਖਾ ਰਹੇ ਇਸੇ ਤਰ੍ਹਾਂ ਹੀ ਮੇਰੀ ਨਜ਼ਰ ਚ ਇਹ ਫੈਸਲਾ ਤੁਹਾਡੇ ਉਸਤਾਦ ਕੀ ਨਾਂ ਸੀ ਹਸਨ ਸਾਹਿਬ ਬਹੁ ਹਸਨ ਸਾਹਿਬ ਚੌਕ ਕਿਹੜੇ ਨਫੀਸ ਸਾਹਿਬ ਦੀ ਕੀ ਨਾਂ ਵਜਦਾ ਹਾਂਜੀ ਇਦਾਂ ਹੀ ਹੈ ਇਹ ਹੈ ਫੈਸਲਾ ਤੁਹਾਡੇ ਬਾਰੀ ਸਾਹਿਬ ਨੇ ਰੌਣਕ ਲਾਈ ਹੈ ਹਾਂਜੀ ਸਾਡੇ ਹਾਂਜੀ ਬਿਲਕੁਲ ਸਹੀ ਗੱਲ ਇਹ ਕਿ ਇਹਨਾਂ ਲੋਕਾਂ ਨੂੰ ਪਿਆਰ ਕਰੋ ਜਿਹੜਾ ਤੁਹਾਨੂੰ ਪਿਆਰ ਕਰਦਾ ਨਾ ਤੁਸੀਂ ਇਹਨਾਂ ਨੂੰ ਪਿਆਰ ਕਰੋ ਇਸ ਤਰ੍ਹਾਂ ਹੀ ਕਿਸੇ ਨੂੰ ਹਕਾਰ ਨਾ ਨਾ ਦੇਖੋ ਅਗਰ ਤੁਹਾਡੇ ਅੱਜ ਗਲਤੀ ਨਾਲ ਉੱਡੇ ਨੇ ਹੁਣ ਅਸੀਂ ਕਈ ਮੇਰੇ ਭਰਾ ਭਰੀਆਂ ਗੱਪਾਂ ਨਾਲ ਪਿਛਲੇ ਉਲਟ ਗੱਲ ਕਰਨਾ ਜਾਣਦੇ ਨੇ ਲੋਕਾਂ ਦੀ ਕਮੀ ਕੋਈ ਅੱਛੀ ਗੱਲ ਦੁਸ਼ਮਣ ਨਬੀ ਪਾਕ ਸੱਲ੍ਹਾ ਅਲੈਹਿ ਵਸੱਲਮ ਫਰਮਾਇਆ ਕੋਈ ਗੱਲ ਦੁਸ਼ਮਣ ਵੀ ਭੈੜੀ ਕਰੇ ਨਾ ਤੇ ਉਹ ਤੁਹਾਡਾ ਉਹ ਅੱਛੀ ਉਹਨੂੰ ਪੱਲੇ ਬੰਨ ਲੈਣੀ ਚਾਹੀਦੀ ਬੰਨ ਲੈਣਾ ਚਾਹੀਦਾ ਕੋਈ ਗੱਲ ਕੋਈ ਇਹ ਲੋਕ ਨਹੀਂ ਸਮਝ ਰਹੇ ਤਾਂ ਤੇ ਅਸੀਂ ਆਪਣੇ ਦੀਨ ਤੋਂ ਹੀ ਹਟ ਗਏ ਗੱਲਾਂ ਬਾਤਾਂ ਤੋਂ ਅਸੀਂ ਹਰ ਬੰਦੇ ਨੂੰ ਛੋਟੀਆਂ ਵੱਡੀਆਂ ਗੱਲਾਂ ਕਰਨੀਆਂ ਹੁਣ ਦੇਖੋ ਨਾ ਪੁਰਾਣੇ ਉਸਤਾਦਾਂ ਕਰ ਮੈਂ ਕਹਿੰਦਾ ਪੁਰਾਣੇ ਉਸਤਾਦਾਂ ਦੀ ਖੱਟੀ ਖਾ ਰਿਹਾ ਸੀ ਜੀ ਇਸ ਤਰ੍ਹਾਂ ਜੀ ਇਹ ਵੀ ਵਟਸਐਪ ਵਿੱਚ ਨਹੀਂ ਕੀ ਕਰਦੇ ਇਹ ਚਲੇ ਸਾਥੀ ਕੋਈ ਮੈਂ ਤੇ ਆਪਣੇ ਸੀਨੀਅਰ ਦੀ ਔਰ ਜੂਨੀਅਰ ਦੀ ਵੀ ਇੱਜ਼ਤ ਕਰਨਾ ਹੁਣ ਮੇਰੇ ਆਏ ਨੇ ਕਿ ਇੰਜ ਦੇ ਦੋਸਤ ਦੇਖੋ ਸਾਡਾ ਥੱਲੇ ਜੀ ਸਾਨੂੰ ਨੀ ਇਹ ਦਰਬਾਰ ਆ ਰਹੇ ਅਸੀਂ ਕਦੀ ਲਾਲਚ ਪੁੱਛੋ ਇਹਨਾਂ ਨੂੰ ਕੋਈ ਲਾਲਚ ਹੈ ਕਬੂਤਰ ਹੋਰ ਦਿਖਾਣਗੇ ਫਿਰ ਛੇੜਾਂਗੇ ਜੀ ਫਿਰ ਕੋਈ ਨਾ ਕੋਈ ਗੱਲ ਨਿਕਲੇਗੀ ਪਰ ਦੇਖੋ ਬਗਲ ਦਾ ਇਸ ਤਰ੍ਹਾਂ ਪਹਿਲਾਂ ਕਿੱਦਾਂ ਜਾ ਰਿਹਾ ਜੀ ਦੂਸਰੇ ਅਟੈਚ ਕਰ ਰਿਹਾ ਪਹਿਲਾਂ ਥੱਲੇ ਗਾਇਬ ਹੋ ਗਿਆ ਬਿਲਕੁਲ ਗਾਇਬ ਹੋ ਗਿਆ ਜੀ ਇਹ ਬਲਕਿ ਉੱਪਰ ਦੂਸਰੇ ਤੇ ਚੜਿਆ ਹੋਇਆ ਬਗਲ ਦੇਖੋ ਪਿੱਛੋਂ ਇਹ ਦੇਖੋ ਇਹ ਦੇਖੋ ਪਹਿਲੇ ਦੂਜੇ ਨੂੰ ਫੜਿਆ ਉਹਨੇ ਹਾਂਜੀ ਬਿਲਕੁਲ ਜਿਸ ਤਰ੍ਹਾਂ ਦੂਜੇ ਪਰ ਦੇ ਉੱਤੇ ਚੜਿਆ ਜਿਆ ਜਿਹੜੀ ਗੁਲਾਈ ਜਿਹੜੀ ਆ ਰਹੀ ਜਿਹੜੀ ਤੁਸੀਂ ਕਹਿ ਰਹੇ ਸੀ ਨਾ ਗੁਲਾਈ ਜਿਹੜੀ ਹੁਣ ਇੱਥੋਂ ਦਸਵਾਂ ਪਾਰ ਜਿਹੜਾ ਨਾ ਦਸਵਾਂ ਪਾਰ ਇਹ ਉੱਤੋਂ ਕੱਟ ਕੇ ਅੰਦਰ ਆਉਣਾ ਚਾਹੀਦਾ ਨੌਵੇਂ ਥੱਲੇ ਆਉਣਾ ਚਾਹੀਦਾ ਨੀਚੇ ਆਉਣਾ ਚਾਹੀਦਾ ਨੀਚੇ ਆਈ ਸਮਝ ਇਹ ਜਿਹੜਾ ਦਸਵਾਂ ਪਾਰਟ ਨਾਲ ਪਰ ਬਾਹਰ ਨਹੀਂ ਜਾਣਾ ਚਾਹੀਦਾ ਜੀ ਠੀਕ ਮੇਨ ਕੁਝ ਲੋਕਾਂ ਨੇ ਬੜਾ ਗਿਆ ਛੇ ਪਾਰ ਤੇ ਇੱਥੋਂ ਤੇ ਕਿਤੇ ਮੈਂ ਸਮਝਾਇਆ ਇਹ ਬਗੈਰ ਰਹਿ ਗਏ ਨੇ ਤਿੰਨ ਚਾਰ ਉਹ ਵੀ ਇਹ ਮੇਨ ਹੈ ਇਹਦੇ ਕੰਮ ਠੀਕ ਹੋ ਗਿਆ ਜੀ ਇਹ ਕਬੂਤਰ ਦਾ ਜਿੰਨਾ ਉੱਤੋਂ ਇੱਥੋਂ ਵੱਟ ਖਾ ਕੇ ਨਾ ਇੱਥੋਂ ਚ ਨੌਵੇਂ ਦੇ ਥੱਲੇ ਆਏਗਾ ਨਾ ਵਾਇਆ ਉੱਤੋਂ ਵਿੱਲ ਨਹੀਂ ਛੱਡਿਆ ਇੱਥੋਂ ਉਹ ਕਬੂਤਰ ਸਭ ਤੋਂ ਅੱਛਾ ਉਹ ਜ਼ਾਇਆ ਨਹੀਂ ਹੋਏਗਾ ਰੋਜ਼ ਦੀਆਂ ਬਾਜ਼ੀਆਂ ਵੀ ਹੁੰਦੀਆਂ ਮੈਂ ਤੇ ਵੈਸੇ ਵਟਸਐਪ ਵਿੱਚ ਨਾ ਰੋਜ਼ ਦੀ ਬਾਜ਼ੀ ਦੇ ਮਤਲਬ ਜਿਹੜੀ ਤੁਸੀਂ ਗੱਲ ਕੀਤੀ ਹੈ ਬੜੀ ਸੋਹਣੀ ਗੱਲ ਕਰਦੀ ਹੈ ਮੈਂ ਥੋੜ੍ਹਾ ਸਵਾਲ ਕਰ ਲਵਾਂਗੇ ਜੀ ਕਿਉਂਕਿ ਉਹ ਬਣਦਾ ਮੇਰਾ ਖਿਆਲ ਆਓ ਜੀ ਛੇੜੀ ਹੋ ਜਾਏਗਾ ਭਾਜਨ ਨੂੰ ਜੀ ਅੱਖ ਵੀ ਤੁਹਾਡੇ ਨਾਲ ਹੈ 200 ਇੰਤਜ਼ਾਰ ਕਰੋ ਇਹ 'ਚ ਇੱਕ ਗੱਪਸ਼ਪ ਲੱਗੇਗੀ ਇਹ 'ਚ ਜੀ ਪੜ੍ਹ ਦਿੱਤੇ ਜੀ ਮਾਸ਼ਾਅੱਲਾ ਜੀ ਜਾਣਦਾਰ ਜੀ ਹਾਂਜੀ ਰਿੰਗ ਬਹੁਤ ਮਜ਼ਬੂਤ ਆ ਮਾਸ਼ਾਅੱਲਾ ਇਹ ਵੀ ਜ਼ਰੂਰੀ ਹੋਣੇ ਚਾਹੀਦੇ ਨੇ ਅੱਛਾ ਬਟ ਸਾਹਿਬ ਤੁਸੀਂ ਆ ਨਾ ਇੱਕ ਬੜੀ ਪਿਆਰੀ ਬਾਤ ਕੀਤੀ ਹੈ ਰੱਖ ਨਹੀਂ ਹਾਲੇ ਟਹਿ ਜਾਓ ਜੀ ਹਾਲੇ ਟਹਿ ਜਾਓ ਜੀ ਖੋਲ ਰੱਖ ਪਾ ਚਲੋ ਇਹ ਖੋਲ ਲਓ ਅੱਛਾ ਬਟ ਸਾਹਿਬ ਮੈਂ ਨਾ ਅੱਗੇ ਵੀ ਇਹ ਸਵਾਲ ਇੱਕ ਦਫ਼ਾ ਕੀਤਾ ਹੈ ਆਹ ਤਿੰਨ ਪਰਸੇ ਜਿਹੜੇ ਹੋ ਗਏ ਠੀਕ ਆ ਇਹਨਾਂ ਪਰਾਂ ਦੀ ਅਸੀਂ ਗੱਲ ਨਹੀਂ ਕਰਦੇ ਡਾਇਰੈਕਸ਼ਨ ਪਾ ਰਹੇ ਜੀ ਕਹਿੰਦੇ ਜੀ ਇਹ ਉੱਪਰ ਨੀਚੇ ਜਾਣ ਆਉਣ ਵਾਸਤੇ ਇਸਤੇਮਾਲ ਹੁੰਦੇ ਨੇ ਜੀ ਮੇ ਬੀ ਕੋਈ ਕਨਸੈਪਟ ਹੋਰ ਹੋਵੇ ਲੇਕਿਨ ਜਿਹੜਾ ਇਹ ਜਿਹੜਾ ਪੜ ਰਿਹਾ ਚੌਥਾ ਜਿਹੜਾ ਪੜ ਰਿਹਾ ਨਾ ਜਾਂ ਇੱਧਰੋਂ ਕਹਿ ਲਓ ਛੇਵਾਂ ਪਰ ਕਹਿ ਲਓ ਇਹ ਵਾਲਾ ਜਿਹੜਾ ਠੀਕ ਹੈ ਨਾ ਜੀ ਇਹ ਕਹਿੰਦੇ ਜਿਹੜਾ ਪੱਜ ਦਾ ਜਿਹੜੀ ਛੇ ਮੈਂ ਹੁਣ ਦੇਖਦਾ ਪਿਆ ਨਾ ਇਹ ਛੇ ਵਾਰੀ ਹੋਣੀ ਚਾਹੀਦੀ ਹੈ ਇਹ ਜਿਹੜੀ ਨਾ ਅੱਗੋਂ ਆਣ ਕੇ ਇੱਕਦਮ ਬਰੀਕ ਹੋ ਜਾਏ ਜਿਹੜਾ ਇਹ ਇੱਥੋਂ ਆਣ ਕੇ ਇੱਕਦਮ ਬਰੀਕ ਹੋ ਗਿਆ ਇੱਦਾਂ ਉਹ ਕਹਿੰਦਾ ਕਿ ਦੂਜੇ ਦਿਨ ਦੀ ਪਰਵਾਹ ਨਹੀਂ ਦੇ ਸਕਦਾ ਜਾਨਵਰ ਯਾਨੀ ਕਿ ਤਿੰਨ ਚਾਰ ਦੋ ਤਿੰਨ ਪਰਵਾਹ ਦਾ ਨਬੀ ਨਹੀਂ ਦੇ ਸਕਦਾ ਜਾਨਵਰ ਗੱਲਾਂ ਕਾਫੀ ਲੈਣ ਟੁੱਟ ਰਹੇ ਉਹ ਗੱਲਾਂ ਨਹੀਂ ਇਕਦਮ ਠੀਕ ਆ ਜੀ ਠੀਕ ਆ ਜੀ ਠੀਕ ਆ ਜੀ ਭਾਜਾ ਦੱਸਣਾ ਇਹ ਗੱਲ ਤੁਹਾਨੂੰ ਅੱਗੇ ਸਮਝਾਈ ਨਹੀਂ ਸਮਝ ਆ ਰਹੀ ਜੀ ਜੀ ਕਬੂਤਰ ਦੇ ਨਾਲ ਦੇ ਨਾਲ ਪਰ ਤੇ ਬਣਾ ਲਏ ਨਾ ਤੁਸੀਂ ਹਾਂਜੀ ਤੇ ਇੱਥੋਂ ਇੰਜਣ ਕਿੱਥੋਂ ਲਿਆਓਗੇ ਜਿਹਨੇ ਉੱਡਣਾ ਹੈ ਇਹ ਸ਼ੋਲਡਰ ਕਿੱਥੋਂ ਲਿਆਓਗੇ ਜਿਹਨੇ ਉੱਡਣਾ ਹੈ ਉੱਡਣਾ ਤੇ ਇਹਦੇ ਨਾਲ ਪਰ ਕੱਟਣੇ ਅਸੀਂ ਜਦੋਂ ਦੇਖੋ ਮੇਰੀ ਗੱਲ ਸੁਣੋ ਤੁਹਾਨੂੰ ਨਹੀਂ ਸਮਝ ਆਣੀ ਇੰਨੇ ਇੰਟਰਵਿਊ ਤੁਹਾਨੂੰ ਦੇ ਦਿੱਤੇ ਨੇ ਇਹ ਪਰ ਜੋ ਅਸੀਂ ਖੱਪੇ ਪਾਉਂਦੇ ਹਾਂ ਇੱਥੋਂ ਇਹ ਚਾਰ ਕੱਟਦੇ ਨੇ ਇੱਥੋਂ ਜੀ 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 ਤੇ ਕਬੂਤਰ ਸਮਾਨੋ ਘੁਆਉਂਦੇ ਨੇ ਪੰਜ ਪੰਜ ਸੱਤ ਸੱਤ ਘੰਟੇ ਪਰ ਇਹਦਾ ਕੱਢ ਦਿੱਤਾ ਪਰ ਇਹਦਾ ਕੋਈ ਜਵਾਬ ਦੇਵੇ ਮੈਨੂੰ ਇਹ ਵੀ ਸਹੀ ਗੱਲ ਹੈ ਤੁਹਾਡੀ ਇਹ ਗੱਲ ਅੱਜ ਮੈਂ ਤੁਹਾਨੂੰ ਸਵਾਲ ਲੋਕ ਲੈ ਰਹੇ ਨੇ ਇਧਰ ਆਓ ਸਾਹਮਣੇ ਜੀ ਜੀ ਮੈਨੂੰ ਇਹ ਸਵਾਲ ਦਾ ਜਵਾਬ ਦੇਣ ਇਹ ਕਹਿੰਦੇ ਜੀ ਪਰਾਂ ਦੀ ਗੇਮ ਹੈ ਤੇ 100% ਜੀ ਠੀਕ ਲੇਕਿਨ ਵਿੱਚ ਹੋਰ ਵੀ ਤਾਂ ਰਾਸ ਨੇ ਉਹ ਵੀ ਤਾਂ ਮੁਕੰਮਲ ਹੋਣ
ਪਰ ਮੈਂ ਅਗਰ ਅੱਛਾ ਬਣਾ ਲਾਂਗਾ ਤੇ ਜਦੋਂ ਹੋਰ ਚੀਜ਼ਾਂ ਹੀ ਨਹੀਂ ਮੈਂ ਪੂਰੀਆਂ ਪਾਈਆਂ ਇੰਜਨ ਖੂਨ ਚ ਮਿਲਾਵਟ ਪਾ ਤੀ ਸ਼ਰਾਜੀ ਕਰਾਸ ਪਾ ਲਿਆ ਹਲਕਾ ਖੂਨ ਪਾ ਲਿਆ ਤੇ ਉਹਨੇ ਕੀ ਕਰਨਾ ਉਹਦੀ ਉਹ ਕੰਮ ਕਰਨਾ ਥੋੜੀ ਨਾ ਮੇਰੇ ਕੋਲ ਰਾਤ ਨੂੰ 7:30 ਵਜੇ ਉੱਥੋਂ ਨਿਕਲਣਾ ਇਹ ਤੁਹਾਡੀ ਗੱਲ ਸੱਚੀ ਹੈ ਇਹ ਗੱਲ ਠੀਕ ਹੈ ਇਹਦੇ ਵਿੱਚ ਤੁਹਾਡੇ ਸ਼ੋਲਡਰ ਤੁਹਾਡਾ ਜਿਸਮ ਜਿਹੜਾ ਇੰਜਨ ਚੇਸੀ ਹੈ ਉਹਨੇ ਖਲੋਣਾ ਠੀਕ ਹੈ ਗੱਡੀ ਹੋਏ ਨਾ 1300 cc ਤੇ ਮੈਂ ਇੰਜਨ 2500 ਰੱਖ ਦਾਂਗਾ ਨਾ ਜੋ ਰੇਲ ਦਾਂਗਾ ਤਾਂ ਉੱਡੀ ਜਾਏਗੀ ਆਵਾਜ਼ ਹੀ ਉਹ ਇੰਜਨ ਦੀ ਬਾਈ ਨਾਲ ਇੰਜਨ ਵੱਡੇ ਹੋਣੇ ਚਾਹੀਦੇ ਨੇ ਜਿਹਨੇ ਸਫ਼ਰ ਕਰਨਾ ਪਰਾਂ ਨੇ ਸਫ਼ਰ ਨਹੀਂ ਕਰਨਾ ਠੀਕ ਹੋ ਗਿਆ ਜੀ ਸਫ਼ਰ ਉਹਨਾਂ ਦੇ ਬੈਲੈਂਸ ਬਣਾਉਣਾ ਪੈਰਾਸ਼ੂਟ ਦੀ ਵਾਰ ਰੋਕਣੀ ਉਹਨੇ ਉੱਤੋਂ ਲਿਆਉਣਾ ਤੁਹਾਨੂੰ ਥੱਲੇ ਉਹਦੀ ਤਾਂ ਆਉਣ ਜਾਣ ਦਾ ਰਸਤਾ ਹੈ ਅਤੇ ਜਿਹੜੇ ਇੰਜਨ ਨੇ ਚੁੱਕ ਕੇ ਤੁਹਾਨੂੰ ਪੈਟਰੋਲ ਨਾਲ ਲੈ ਕੇ ਸੂਰਜ ਦੀ ਵਾਰ ਨਾ ਉਹ ਕਿੱਥੇ ਲਿਆ ਗਿਆ ਉਹ ਕੁੜ ਸਿੱਖੇਗਾ ਆਲਾ ਜੀ ਆਲਾ ਬਾਤ ਕਿਆ ਬਾਤ ਚੀਜ਼ ਸਿੱਖਣੀ ਇਹ ਗੱਲਾਂ ਨਾਲ ਨਹੀਂ ਆਉਣੀ ਮੈਂ ਅੱਗੇ ਵੀ ਲੋਕਾਂ ਨੂੰ ਕਹਿ ਰਿਹਾ ਇਸ ਅਗਰ ਜਿਹੜੇ ਸਮਝ ਰਹੇ ਨੇ ਜਿਹੜੇ ਮੇਰੇ ਸੀਨੀਅਰ ਨੇ ਜਾਂ ਜਿਹੜੇ ਸਮਝਦਾਰ ਦੋਸਤ ਭਾਈ ਨੇ ਮੇਰੇ ਤੋਂ ਜੂਨੀਅਰ ਬੜੇ ਬੜੇ ਸਮਝਦਾਰ ਨੇ ਸੀ ਉਹ ਸਮਝ ਰਹੇ ਨੇ ਮੇਰੀ ਗੱਲਾਂ ਨੂੰ ਬਿਲਕੁਲ ਇਸ ਤਰ੍ਹਾਂ ਨਵੇਂ ਬੰਦੇ ਨੂੰ ਟਾਈਮ ਲੱਗਣਾ ਕਦੇ ਆਪਣੇ ਜਿਹੜੇ ਮੁੱਛੇ ਦੇ ਲੜਨ ਲੱਗੇ ਨੇ ਨਾ ਉਹਦੇ ਕੋਲ ਟਾਈਮ ਦੇਣ ਮੇਰਾ ਮਸ਼ਵਰਾ ਹੈ ਬਿਲਕੁਲ ਸਹੀ ਹੈ ਤੇ ਉਹਨਾਂ ਉਸਤਾਦਾਂ ਨੂੰ ਗੱਲ ਕਹੋ ਉਸਤਾਦ ਜਿਹੜਾ ਜੋੜਾ ਤੁਸੀਂ ਬਣਾਇਆ ਨਾ ਕਈਆਂ ਨੇ ਕਹਿੰਦੇ ਮੇਰੀ ਜ਼ਿੰਦਗੀ ਫਲਾਣਾ ਕਿ ਜੋੜਾ ਇੱਕ ਜੋੜੇ ਚ ਲੰਗੀ ਹੈ ਸਰ ਜ਼ਿੰਦਗੀ ਲੰਗੀ ਬਿਲਕੁਲ ਉਹ ਦਿਖਾਓ ਜੀ ਲੱਲੋ ਜੇ ਨਹੀਂ ਸਮਝ ਆ ਰਹੀ ਤੇ ਉਹ ਜ਼ਿੰਦਗੀਆਂ ਨਾ ਤੁਸੀਂ ਵੀ ਗੁਜ਼ਾਰੋ ਉਹਨਾਂ ਨੇ ਕਰ ਲਏ ਨੇ ਵਾਲ ਮੇਰੇ ਸਫੈਦ ਤੇ ਗੱਲ ਤੁਸੀਂ ਨਾ ਕਰੋ ਕੋਸ਼ਿਸ਼ ਕਰੋ ਕਿਤੇ ਅੱਛੇ ਲੜਨ ਲੱਗੋ ਕਿਸੇ ਕੀ ਬਾਤ ਮੈਂ ਅਗਰ ਪਹਾੜ ਤੇ ਚੜ੍ਹਨਾ ਨਾ ਕਿਤੇ ਮੰਦਰ ਜਾਣਾ ਮਾਈ ਟਾਈਸਨ ਦੀ ਮੈਂ ਮੂਵੀ ਦੇਖ ਰਿਹਾ ਸੀ ਉਹਦੇ ਚ ਉਹਨੇ ਬੜਾ ਅੱਛਾ ਸਵਾਲ ਕੀਤਾ ਉਹਨੇ ਕਿਹਾ ਮੈਂ ਨਾ ਉਹਦੇ ਕਿਉਂਕਿ ਪਰਿੰਦੇ ਕਬੂਤਰ ਰੇਸਦੇ ਹੋਏ ਸੀ ਤੇ ਮੈਂ ਦਾਰੇ ਮੈਂ ਵੀ ਕਬੂਤਰ ਪਰਵਰ ਹਾਂ ਤੇ ਮੈਂ ਤਾਂ ਵੇਖਾਂਗਾ ਮੂਵੀ ਜੀ ਸੀ ਉਹਨੇ ਸਾਰੀ ਨਹੀਂ ਨਾ ਜ਼ਿੰਦਗੀ ਦੇ ਬਾਰੇ ਦੇਖਿਆ ਜੀ ਠੀਕ ਹੋ ਗਿਆ ਜੀ ਉਹਨੇ ਇੱਕ ਗੱਲ ਬੜੀ ਅੱਛੀ ਕੀਤੀ ਉਹਨੇ ਜੀ ਉਹਨੇ ਕਿਹਾ ਜਦੋਂ ਮੈਂ ਜਵਾਨੀ 'ਚ ਆਇਆ ਨਾ ਮੈਂ ਬੜਾ ਲੜਦਾ ਲੁੜਦਾ ਸੀ ਤੇ ਬੜਾ ਬਦਮਾਸ਼ ਬਣਨਾ ਚਾਹੁੰਦਾ ਸੀ ਤੇ ਮੈਂ ਉਹ ਚੱਕਰ ਜੇਲ੍ਹ 'ਚ ਆ ਗਿਆ ਬੋਰਡਰ ਬੋਰਡਰ ਨਸ਼ੇ ਦੇ ਕੇਸ ਜਦੋਂ ਮੈਂ ਆ ਗਿਆ ਤੇ ਕਹਿੰਦਾ ਮੈਂ ਡੌਨ ਬਣਿਆ ਸੀ ਆਪਣੇ ਨਾ ਆਪਣੇ ਸਾਹ ਦਾ ਬੜਾ ਆਪੇ ਕੋ ਮੁੰਡੇ ਛੁੰਡੇ ਕਹਿੰਦਾ ਇਸ ਨਾਲ ਟਾਈਮ ਹੋਇਆ ਮਮਦਲੀ ਨੇ ਬਾਕਸਰ ਨੇ ਉੱਥੇ ਆਉਣਾ ਸੀ ਸਾਰੇ ਪੁਲਿਸ ਵਾਲਿਆਂ ਨੇ ਬੁਲਾਇਆ ਵੀ ਉੱਥੇ ਬਦਤਮੀਜ਼ੀ ਨਾ ਕਰਨਾ ਕੋਈ ਸ਼ੋਰ ਸ਼ਰਾਬਾ ਨਾ ਕਰਨਾ ਤੇ ਕੋਈ ਐਸੀ ਹਰਕਤ ਨਾ ਕਰਨਾ ਕਿ ਜਿੰਨਾਂ ਨੂੰ ਹੋਵੇ ਤੁਸੀਂ ਆ ਕੇ ਇਸਤਕਬਾਲ ਕਰਨਾ ਕਹਿੰਦਾ ਮੈਂ ਆਪਣੇ ਮੁੰਡਿਆਂ ਨੇ ਕਹੋ ਮੈਂ ਨੂੰ ਕੀ ਸਮਝਣਾ ਇਹ ਕੀ ਹੈ ਇਹ ਕੀ ਹੈ ਇਹ ਕੌਣ ਹੈ ਮੇਰੇ ਤੋਂ ਵੱਡਾ ਡਾਊਨ ਕਿਹੜਾ ਜਦੋਂ ਇਨਸਾਨ ਇਹ ਮੈਂ ਵੜ ਜਾਂਦੀ ਨਾ ਮੈਂ ਤਬਾਹੀ ਹੈ ਕਹਿੰਦਾ ਮੈਂ ਰਾਹ ਨੂੰ ਮੁੰਡਿਆਂ ਨੇ ਜਿਹੜੇ ਮੇਰੇ ਨਾਲ 100 ਮੁੰਡਾ ਮੇਰਾ ਸ਼ਿਗਰ ਸੀ ਉਹਨੇ ਕਹਾ ਅਸੀਂ ਉਸਤਾਦ ਤੁਹਾਨੂੰ ਮੰਨਿਆ ਸੀ ਮੰਦਰੀ ਕੌਣ ਹੁੰਦਾ ਬੋਕਸਰ ਤੁਹਾਡੇ ਕੀ ਲੈਣ ਕਹਿੰਦਾ ਮੈਂ ਰਾਹ 100 ਸੂਗੇ ਜੋ ਸੁਬਾ ਵੇਖਿਆ ਸ਼ੋਰ ਮੇਰੀ ਅੱਖ ਖੁੱਲੀ ਤੇ ਬੜਾ ਚੋਰ ਬਚ ਰਿਹਾ ਬਾਰਿਸ਼ ਤੋਂ ਬਾਅਦ ਮੈਂ ਵੇਖਿਆ ਤੇ ਜਿਹੜੇ ਮੇਰੇ 100 ਸ਼ਿਗਰ ਤੇ ਜਿਹੜਾ ਮੇਰਾ ਠੇਕੀਆ ਸੀ ਨਾ ਸਾਰਾ ਦੌੜ ਗਿਆ ਮੈਨੂੰ ਬੜੀ ਸ਼ਰਮਿੰਦਗੀ ਜੀ ਹੋਈ ਕਿ ਯਾਰ ਇਹਨੇ ਮੇਰੇ ਨਾਲ ਜ਼ੁਬਾਨ ਕੀਤੀ ਮੇਰਾ ਡਾਊਨ ਪਨ ਕਰਾ ਕਹਿੰਦਾ ਮੈਂ ਵੀ ਹਲਕੇ ਹਲਕੇ ਪੈਰ ਫੁੱਟ ਕੇ ਲੁੱਕ ਕੇ ਪਿੱਛੋਂ ਜਾ ਕੇ ਤੇ ਮੈਂ ਵੀ ਦੇਖਿਆ ਬਾਹਰ ਕੀ ਹੋ ਰਿਹਾ ਕਹਿੰਦਾ ਦੇਖਿਆ ਤਾਂ ਸਾਰੇ ਉਹਦੇ ਮਿਲਣ ਵਾਸਤੇ ਹੱਥ ਮਲਾਉਣੇ ਤਰਸਦੇ ਨੇ ਪਾਗਲ ਹੋਏ ਇਹਨਾਂ ਦੇ ਇਸ਼ਕ 'ਚ ਖਤਮ ਤੇ ਕਹਿੰਦਾ ਜਿਹੜੇ ਮੇਰੇ ਮਰੀਜ਼ ਉਹਦੇ ਨਾਲ ਲੱਗੇ ਕਹਿੰਦਾ ਮੈਂ ਉਸ ਦਿਨ ਕਿਸੇ ਨੂੰ ਮੰਨਿਆ ਮੈਂ ਕਿਹਾ ਨਹੀਂ ਇਹ ਰਾਜ ਕੀਤਾ ਇਹ ਰਾਜ ਇਹ ਦਿਲ ਜਿੱਤੋ ਇਹ ਕਰਕੇ ਦਿਖਾਓ ਮੈਂ ਕੁਛ ਵੀ ਨਹੀਂ ਪਕਾਰੀ ਔਰ ਬਦਨਾਮੀ ਤੋਂ ਇਲਾਵਾ ਮੇਰੇ ਕੋਲ ਕੁਛ ਨਹੀਂ ਕੀਤਾ ਕਹਿੰਦਾ ਮੈਂ ਉਸ ਦਿਨ ਅੰਦਰ ਬਾਡੀ ਬਾਕਸਿੰਗ ਸਿੱਖੀ ਉਹ ਜਿਹੜੀ ਮੇਰਾ 3 ਸਾਲ ਜੇਲ੍ਹ ਦਾ ਸੀ ਹਾਂਜੀ ਹਾਂਜੀ ਉਹਨੇ ਬਾਕਸਿੰਗ ਸਿੱਖੀ ਬਾਹਰ ਆਉਂਦੇ ਔਰ ਚੈਂਪੀਅਨ ਬਣਿਆ ਉਹਨੇ ਆਪਣਾ ਰੋਹਾਨੀ ਕਾਰ ਮਮਦਲੀ ਨੂੰ ਬਣਿਆ ਟਾਈਸਨ ਹਾਂਜੀ ਔਰ ਬੜੀ ਫਾਈਟ ਕੀਤੀ ਸੀ ਉਹਨੇ ਦੁਨੀਆ 'ਚ ਨਾਂ ਬਣਾਇਆ ਇਦਾਂ ਹੀ ਕਹਿੰਦੇ ਆਪਣੇ ਕਿਸੇ ਆਈਡੀਅਲ ਨੂੰ ਪੁੱਛੋ ਕੰਨਾਂ ਨਾਲ ਨਹੀਂ ਆਣੀ ਕੀ ਬਾਤ ਹੈ ਬਾਟਾ ਸੀ ਸੀਨੀਅਰ ਜਿਨੇ ਮੰਜ਼ਲ ਤੇ ਪਹੁੰਚੇ ਆ ਨਾ ਉਹਦੇ ਨਾਲ ਚਿਮਟ ਤੁਹਾਡਾ ਸਿਆਲਕੋਟ ਸ਼ਹਿਰ ਦੇ ਜਿਹੜੇ ਹੀਰੋ ਨੇ ਹਰ ਸ਼ਹਿਰ ਪਿੰਡੀ ਵੀ ਆਉਣਗੇ ਇਸਲਾਮਾਬਾਦ ਵੀ ਨੇ ਮੀਆਂਵਾਲੀ ਵੀ ਨੇ ਮਲਤਾਨ ਜਿਸ ਸ਼ਹਿਰ ਦਾ ਮੁੰਡਾ ਦੇਖ ਰਿਹਾ ਮੇਰਾ ਪ੍ਰੋਗਰਾਮ ਕੋਈ ਵੀ ਹਾਂਜੀ ਸਾਰਾ ਪਾਕਿਸਤਾਨ ਦੇਖਦਾ ਪਿਆ ਉੱਥੇ ਵੇਖੇ ਕਿਹੜਾ ਕਰ ਰਿਹਾ ਅਸਾਂ ਜਾ ਰਿਹਾ ਉਹਨੂੰ ਕੋ ਟਾਈਮ ਦੇਵੇ ਉਹਦੇ ਕੋਲ ਜਾ ਕੇ ਭੰਨੇ ਇਹ ਨਾ ਕਰੇ ਜਾਵੇ ਗੱਡੀ 2 ਘੰਟੇ ਬਾਅਦ ਕੋਈ ਮਠਾਈ ਲੈ ਕੇ ਡੱਬਾ ਨਾਲ ਸਵਾਈ ਮੈਂ ਸਿਖਾਓ ਉਹਨੇ ਕੀ ਸਿਖਾਣਾ ਇਸ ਤਰ੍ਹਾਂ ਹੀ ਇਸ ਤਰ੍ਹਾਂ ਨਹੀਂ ਦਿਲ ਜਿੱਤੋ ਉਸਤਾਦਾਂ ਦੇ ਉਸਤਾਦਾਂ ਨਾਲ ਕਦਰ ਕਰੋ ਕਦਰ ਕਰੋ ਇੱਜ਼ਤ ਕਰੋ ਤੁਹਾਨੂੰ ਖੁਦ ਸਿਖਾਣਗੇ ਹਾਂ ਜੇ ਕੁਝ ਦਵਾਂਗੇ ਤੇ ਫਿਰ ਸਿੱਖੇਗਾ ਜਾਏਗਾ ਨਾ ਉਹ ਜੇ ਤੁਸੀਂ ਉਹਨਾਂ ਨੂੰ ਟਾਈਮ ਦੇ ਰਹੇ ਹੋ ਤੇ ਫਿਰ ਤੁਹਾਨੂੰ ਆਪਣੇ ਆਪ ਹੀ ਉਹ ਨਿਕਲਦਾ ਬਟ ਸਾਹਿਬ ਹੁਣ ਮਮਦਲੀ ਨੇ ਤੈਨੂੰ ਮਾਈ ਟਾਈਸਨ ਨੂੰ ਕੋਈ ਟਿਪ ਨਹੀਂ ਦਿੱਤੀ ਕੋਈ ਟਿਪ ਨਹੀਂ ਉਹਨੇ ਤਾਂ ਆਪਣਾ ਦੀਦਾਰ ਹੀ ਵਹਾਇਆ ਤੇ ਉਹ ਪਾਗਲ ਹੋ ਗਿਆ ਉਹਨੇ ਕਿਹਾ ਯਾਰ ਇੱਜ਼ਤ ਇੰਨੀ ਵੱਡੀ ਇੱਜ਼ਤ ਤੇ ਮੈਂ ਵੀ 10-12 ਕੰਨ ਟੁੱਟਿਆ ਨਾਲ ਡਾਊਨ ਬਣਿਆ ਵਾ ਇਹਦਾ ਕੋਈ ਫਾਇਦਾ ਨਹੀਂ ਕੀ ਬਾਤ ਹੈ ਉਹਨੇ ਆਪਣਾ ਆਈਡੀਅਲ ਬਣਾਇਆ ਫਿਲਮਾਂ ਦਾ ਆਈਆਂ ਅੰਦਰ ਕਲੱਬ ਉਹਨੇ ਬਾਕਸਿੰਗ ਕੀਤੀ ਲੋ ਅੱਜ ਦੁਨੀਆ ਜਿਹੜਾ ਨਾ ਹੋਏ ਕੀ ਬਾਤ ਹੈ ਇਹ ਬਣੋ ਪਹਿਲਾਂ ਹੀ ਮੈਂ ਕਟਾਇਆ ਅੱਛਾ ਪੱਲਿਆ ਵੀ ਕੱਲਾ ਮੈਂ ਕਿਹਾ ਯਾਰ ਇਹਨੂੰ ਛੱਡ ਦੇ ਕਹਿੰਦਾ ਨਹੀਂ ਉਸਤਾਦ ਜੀ ਮੈਨੂੰ ਪਸੰਦ ਆ ਤੇ 10ਵਾਂ ਛੋਟਾ ਦਾ
नस्ल बना ली चला ली सिर्फ तेन मेरे वालों गिफ्ट ही सही है पुछो लै गया मूवी दिखाओ तस्वीर ओही पट्ठी इन्हें ला के जोड़ा लाया चलो उस्ताद इज्जत रखी इन्हें ओ नहीं वेचिया इन्हें पैसे लग रहे नहीं वेचिया ओ बच्चा ने छड्डिया किथे छड्डिया जेलम जेलम ओ चैंपियन होया सही है की जितया दसो देखो बच्चा दसवें छोटा मैं कह के मेरे ने कटिया ते मैं ओदो ही कह रहा मैं कह तू ये काम गलत कर लिया सही है तू बड़ा मेरा शौक दा जोड़ा मैं नवा ही लाया जोड़ा है लो जी आ व्हाट्सएप दे शिकर जेड़े ने जी दिखा रहे जी शौक दे हवाले ना समझी मेरे शौक का फड़ लिया ना शौक खराब ना करी गल कह मकसद लेकिन मेहरबानी उन्हें कदर की उन्हें नहीं दिता उन्हें बच्चे हूं कढ़ा रहे बच्चे उड़ रहे ने देखो अल्लाह ने उन्हें इज्जत दी है घट क्या बात है टाइम करता बिजनेस दुबई गया हाँ अपने कारोबार करके आया जिन्ना टाइम देखो मेरी अपना कीमती टाइम बेटे ना लाया शौक यार इन्हां लोकां दी कदर करो एडे प्यारे लोग ने तुसी लोकां हुण इन्हां नूं मजाक करो या हुटिंग करो मैनूं बड़ा बुरा लगदा ਅਨੂ ਕੋ ਜਿਆ ਪ੍ਰੋਗਰਾਮ ਕਰਦਾ ਤਾਂ ਕਰਦਾ ਮੈਂ ਦੁਬਾਰਾ ਕਰ ਕਰਦਾ ਅੱਛਾ ਬਟ ਸਾਹਿਬ ਇੰਨਾ ਮਜ਼ਾ ਆਇਆ ਨਾ ਗੁਫਤਗੂ ਦਾ ਮੈਂ ਜਿੰਨੇ ਵੀ ਪ੍ਰੋਗਰਾਮ ਕਰਕੇ ਹਟਿਆ ਨਾ ਉਹ ਚ ਮੈਂ ਲੋਕਾਂ ਨੂੰ ਕਬੂਤਰ ਹੀ ਦਿਖਾਉਣਾ ਲੇਕਿਨ ਮੈਂ ਉਹਨਾਂ ਨਾਲ ਗੁਫਤਗੂ ਜਿਹੜੀ ਨਾ ਹੋਵੇ ਦੇਖੋ ਨਾ ਅਸੀਂ ਦੋ ਕਬੂਤਰ ਦੇਖੇ ਹੈ ਲੇਕਿਨ ਮਜ਼ਾ ਆਇਆ ਲੇਕਿਨ ਜਿਹੜੀਆਂ ਤੁਸੀਂ ਦਲੀਲਾਂ ਦਿੱਤੀਆਂ ਨੇ ਜਿਹੜੀ ਚੀਜ਼ ਤੁਸੀਂ ਸਮਝਾਈ ਹੈ ਜਿਹੜਾ ਮਤਲਬ ਕੰਟੀਨਿਊ ਆਪਣੇ ਗੁਫਤਗੂ ਚੱਲਦੀ ਰਹੀ ਹੈ ਇੱਕ ਮਜ਼ਾ ਆਇਆ ਸਿੱਖਣ ਦਾ ਮਜ਼ਾ ਆਇਆ ਅਸਲ ਪ੍ਰੈਕਟੀਕਲ ਜਿਹੜਾ ਜੋ ਕੁਝ ਵੀ ਅਸੀਂ ਕੀਤਾ ਇਹ ਸਾਰਾ ਪ੍ਰੈਕਟੀਕਲ ਆ ਜੇ ਤੁਸੀਂ ਆਪਣੇ ਵੱਡਿਆਂ ਦੀ ਸਾਡਾ ਜੋ ਕੁਝ ਸਿੱਖਣ ਲਿਆ ਜਿਹੜੀ ਗੱਲ ਆ ਕਦਰ ਕਹਿਣ ਦੀ ਜ਼ਰੂਰਤ ਕੋਈ ਨਹੀਂ ਮੈਨੂੰ ਬੜੀ ਗੱਲ ਦੀ ਆਵਾਜ਼ਾਰੀ ਹੁੰਦੀ ਹੈ ਉਹਨਾਂ ਕੋਲ ਯਾਰਾਂ ਨੀ ਵੱਜਦੇ ਸੀ ਯਾਰ ਉਹਨਾਂ ਕੋਲ ਸਹੂਲਤਾਂ ਨਹੀਂ ਹੈ ਸੀ ਉਹਨਾਂ ਕੋਲ ਕਬੂਤਰ ਨਾਲ ਬੰਨ੍ਹਦੇ ਕੋਈ ਚੀਜ਼ਾਂ ਨਹੀਂ ਸੀ ਛੋਟਾ ਜਿਹਾ ਖੁੱਡਾ ਹੁੰਦਾ ਸੀ ਟੁੱਟਾ ਜਿਹਾ ਉਹਦੇ ਵਿੱਚ ਵਿਚਾਰੇ ਉਹ ਚ ਬੱਚੇ ਹੋਣ ਅੱਛਾ ਉਹ ਕੱਢਦੇ ਕਿੰਨੇ ਸੀ 10 12 ਹਾਂਜੀ ਯਾਰ ਉਹਨਾਂ ਮੈਂ ਆਪਣੀ ਅੱਖਾਂ ਨਾਲ 90 ਦੀ ਤੁਹਾਨੂੰ ਗੱਲ ਸੁਣਾ ਰਿਹਾ ਕਿ ਮੈਂ ਇੱਕ ਬੰਦਾ ਮੇਰੇ ਕੋਲ ਆਇਆ ਤੇ ਬੰਦਾ ਕਹਿੰਦਾ ਯਾਰ ਥੋੜੇ ਬਦਾਮ ਦੇ ਦੇ ਮੈਂ ਕਿਹਾ ਕੀ ਕਰਨੇ ਕਹਿੰਦਾ ਕਬੂਤਰ ਸਵੇਰੇ ਬਾਜ਼ੀਏ ਤੋਂ ਬਦਾਮ ਮੈਂ ਕਿਹਾ ਹੁਣ ਦੇਣੇ ਕਹਿੰਦਾ ਯਕੀਨ ਕਰੋ 3 ਵੇ 4 ਵੇ ਬਹਿ ਕੇ ਉਹਨੇ ਮੋੜ ਉਦੋਂ ਉੱਡਦੀ ਹੈ ਮੱਲੇ 'ਚ ਪੱਖਾ ਚੇਨ बहादुर उड़िया चार कुछ बह के सोने चेन जीती उदो सोना भी सस्ता हुंदा सी लोकी पक्खा दे दिंदे सी मोटरसाइकलां दे सी लोकां ने बाद इंट्रोड्यूस कराईआं मैं आके सही गल पहले चीजां नहीं हुंदियां सी पहले ते मोटरसाइकल दा ते ना ही नहीं हुंदा सी इहदे 2008 च आके मैं उड़ाईआं ने 10 12 12 मोटरसाइकल इनाम दित्ते 2 लाख दे पहले फिर असीं तरक्की काम नूं अग्गे कीता इफ कंटिन्यू आसा आसा डेवलपमेंट होई टूर्नामेंट कराए बगैर रेंट तो कराए 4 3 दिन मोटरसाइकल दित्ते बिल्कुल दई किदे ली कि यार दोस्तां शौक जुए नो नंद करो शौक नो अच्छे लेवल ही रखो हुण मैं अगर तुहानूं खुल्लियां गल्लां कर रिहा ना मेरी गल सुण ਮੈਨੂੰ ਲਾਲਚ ਨਹੀਂ ਇਦਾਂ ਕੋਈ ਦੋਸਤ ਕਰਦਾ ਹੀ ਨਹੀਂ ਜੀ ਕਿਉਂਕਿ ਉਹਨਾਂ ਨਾਲ ਮੈਂ ਕਿਸੇ ਨੂੰ ਕਹਿਣਾ ਨਹੀਂ ਚਾਹੁੰਦਾ ਉਹਨਾਂ ਦੀ ਮਜਬੂਰੀ ਲਾ ਲਓ ਕਿਸੇ ਨੇ ਕੋਈ ਬਣਾ ਲਏ ਨੇ ਜਾਂ ਉਹਨਾਂ ਨੇ ਬੜਾ ਪੈਸਾ ਨਾਸ ਕਰ ਲਿਆ ਹੋਇਆ ਤੇ ਉਹ ਵਿਚਾਰੇ ਆਪਣੇ ਕਵਰੇਜ ਚ ਲੱਗੇ ਨੇ ਮੈਂ ਕਿਸੇ ਨੂੰ ਕਿਉਂ ਕਹਾਂ ਉਹਨਾਂ ਨਾਲ ਕੇ ਬੜੇ ਬੜੇ ਵੱਡੇ ਬ੍ਰਾਂਡ ਨੇ ਪਾਕਿਸਤਾਨ ਦੇ ਉਹ ਸਾਰੇ ਵੇਚਣ ਲੱਗੇ ਨੇ ਬੱਚਿਆਂ ਨੂੰ ਨਾਲ ਲਾਇਆ ਪੁੱਤਰਾਂ ਨੂੰ ਮੂਵੀਆਂ ਬਣਾ ਰਹੇ ਨੇ ਮੈਂ ਕਿਉਂ ਕਿਸੇ ਨੂੰ ਕਹਾਂ ਮੈਂ ਦੁੱਖ ਹੁੰਦਾ ਦੇਖੋ ਮੇਰੇ ਕੋਲ ਉਹਨਾਂ ਦੀ ਮਜਬੂਰੀ ਲਾ ਲਓ ਜਾਂ ਕੀ ਵਜ੍ਹਾ ਨਾਲ ਲੇਕਿਨ ਮੈਂ ਇੱਕ ਗੱਲ ਕਹਿੰਦਾ ਯਾਰ ਦੋਸਤਾਂ ਨੂੰ ਜਿਹੜੇ ਲੈਂਦੇ ਉਹਨਾਂ ਨੂੰ ਬਹੁਤ ਬੁਰਾ ਨਾ ਕਰੋ ਅਗਰ ਲਵੋ ਤਾਂ ਆਪਣੇ ਇਲਮ ਨਾਲ ਲਓ ਮੈਂ ਇਹ ਤੁਹਾਡੇ ਲਾਈਵ ਪ੍ਰੋਗਰਾਮ ਦੇ ਜੀ ਦੋਸਤ ਜਿਹੜੇ ਦੇਖ ਰਹੇ ਨਾ ਮੈਂ ਇੱਕ ਮਸ਼ਵਰਾ ਦੇਣਾ ਚਾਹੁੰਦਾ ਜਿਹਦੇ ਕੋਲ ਕਬੂਤਰ ਲਾਉਣ ਬਾਅਦ ਉਹ ਗਾਲਾਂ ਨਾ ਕੱਢਿਆ ਯਾਰ ਤੁਸੀਂ ਆਪਣੇ ਇਲਮ ਨਾਲ ਕੱਢੋ ਅਗਰ ਤੁਹਾਡੇ ਇਲਮ ਨਾਲ ਤੁਸੀਂ ਕਬੂਤਰ ਗਲਤ ਲੈ ਆਉਂਦੇ ਫਿਰ ਆਪਣੇ ਇੱਕ ਛੋਟਾ ਜਿਹਾ ਰੈਪਟ ਆਪਣੇ ਸਿਰ ਤੇ ਲਾਇਆ ਕਿ ਯਾਰ ਤੈਨੂੰ ਇਲਮ ਹੀ ਨਹੀਂ ਆਇਆ ਤੇ ਕਬੂਤਰ ਗਲਤ ਲੈ ਸਮਝ ਨਹੀਂ ਆਈ ਗੱਲ ਸਰ ਇਹ ਇੱਕ ਪਿਆਰ ਨਾਲ ਮੇਰੀ ਇੱਕ ਟਿਪ ਸਮਝ ਲਓ ਜੋ ਤੁਹਾਨੂੰ ਸਿੱਖਣਾ ਆਏਗਾ ਬਰ ਸਾਹਿਬ ਜਿੰਨੀਆਂ ਵੀ ਆਪਣੀ ਗੁਫ਼ਤਗੂ ਹੋਈ ਨਾ ਇਸ ਪ੍ਰੋਗਰਾਮ ਦੇ ਹਵਾਲੇ ਨਾਲ ਸਾਰੀ ਮੁਨਫਰਦ ਸੀ ਮੇਰਾ ਨਹੀਂ ਖਿਆਲ ਕਿ ਮੈਂ ਜਿੰਨੇ ਵੀ ਪ੍ਰੋਗਰਾਮ ਕੀਤੇ ਆ ਬੜੇ ਬੜੇ ਅੱਛੇ ਦੋਸਤ ਬੜੀ ਅੱਛੀ ਗੁਫ਼ਤਗੂ ਵੀ ਕਰਦੇ ਆ ਲੇਕਿਨ ਆਪਾਂ ਜਿਤਨੀ ਵੀ ਗੁਫ਼ਤਗੂ ਹੁਣ ਤੱਕ ਜਿਹੜੀ ਕੀਤੀ ਟਿਪੀਕਲ ਕੀਤੀ ਸੀ ਠੀਕ ਹੈ ਨਾ ਜੀ ਕੋਸ਼ਿਸ਼ ਇਹ ਦੋਸਤਾਂ ਨੂੰ ਅੱਛਾ ਮੇਰੀ ਜ਼ਿੰਦਗੀ ਦਾ ਇਨਸਾਨ ਦਾ ਪਤਾ ਕੋਈ ਨਹੀਂ ਹਾਂਜੀ ਇਹ ਮੇਰਾ 30 ਸਾਲ ਪਹਿਲੇ ਸ਼ਾਗਿਰਦ ਆ ਬਿੱਲਾ ਪਾ ਨੇ ਇਹ ਪੁਰਾਣਾ ਨਜ਼ਰ ਆ ਰਿਹਾ ਮੈਨੂੰ ਜੋ ਤੋਂ ਉਸ ਤੋਂ ਨਜ਼ਰ ਆ ਰਿਹਾ ਹੋ ਗਏ ਨੇ ਆਇਆ ਪਹਿਲਾ ਸ਼ਾਗਿਰਦ ਜਦੋਂ ਮੈਂ ਉਸਤਾਦ ਹੋਇਆ ਨਾ ਇਹ ਕੀਤਾ
ਸ਼ਿਗਰਦ ਮੇਰੇ ਸੋਵਾਂ ਚ, ਲੇਕਿਨ ਮੈਂ ਸ਼ਿਗਰਦ ਅੱਜ 6-7 ਸਾਲ ਤੋਂ ਮੈਂ ਕਰ ਹੀ ਨਹੀਂ ਰਿਹਾ ਨਾ, ਤੇ ਇਹ ਸ਼ਿਗਰਦ ਜਿਹੜਾ ਇਹ ਨਾ 30 ਸਾਲ ਤੋਂ ਮੇਰੇ ਨਾਲ, ਤਾਂ ਵੇਖ ਲਓ ਕਿ ਇਹ ਬੰਦੇ ਦੀ ਵਫਾਦਾਰੀ ਹੁੰਦੀ, ਬੰਦੇ ਜਾਂ ਕੁਆਲਿਟੀ ਹੁੰਦੀ। ਸਾਡੇ ਦੇਖ ਲਓ ਅਸੀਂ ਯਾਰ ਨਹੀਂ ਬਚਦੇ, ਜਿਹਦੇ ਲੜ ਲੱਗਿਆਂ ਦੀ ਸਾਰੀ ਜ਼ਿੰਦਗੀ ਕੱਢ ਦਿੱਤੀ, ਤੇ ਲੜ ਬਣਾ ਜੇ ਮੰਜ਼ਲਾਂ ਜਿਹੜਾ, ਇਹ ਸਾਡੇ ਲਈ ਸ਼ੌਕ ਜੇ ਕੁਛ ਨਹੀਂ ਹੈ। ਮੇਰੇ ਵੀ ਕਬੂਤਰ ਦੀ ਕੋਈ ਨਹੀਂ, ਮੇਰੀ ਨਜ਼ਰ ਮੈਂ ਆਪਣੇ ਸ਼ਿਗਰਦਾਂ ਨੂੰ ਵੰਡ ਦਿੰਦਾ, ਮੈਂ ਦੋਸਤਾਂ ਨੂੰ ਵੀ ਵੰਡੇ ਨੇ, ਮੈਨੂੰ ਕਬੂਤਰ ਦਾ, ਮੈਂ ਜਿੱਧਰੋਂ ਵੀ ਮੈਨੂੰ ਪਤਾ ਮੈਂ ਲੰਘਾਂਗਾ ਤੇ ਕਬੂਤਰ ਮੇਰੇ ਆਪੇ ਟੁਰ ਪੈਂਦਾ, ਮੈਨੂੰ ਕੋਈ ਨਹੀਂ। ਮੈਂ ਸੱਖਰ ਗਿਆ, ਉਹਨਾਂ ਨੇ ਮੈਨੂੰ ਕਬੂਤਰ ਦਾਏ, ਬੜੇ ਅੱਛੇ ਵੀ ਲੱਗੇ, ਉਹਨਾਂ ਨੇ ਕਿਹਾ ਲੈ ਆਓ, ਮੈਂ ਕਿਹਾ ਯਾਰ ਮੈਂ ਫਿਰ ਬਣਾ ਲੈਣਾ। ਕਬੂਤਰ ਦਾ ਹੁਨਰ ਹੋਵੇ ਤੇ ਬੰਦਾ, ਤੁਹਾਨੂੰ ਅਕਲ ਹੋਣੀ ਚਾਹੀਦੀ ਹੈ, ਸਮਝ ਹੋਣੀ ਚਾਹੀਦੀ ਹੈ। ਕਬੂਤਰ ਵਾਰ ਮੁੱਖਾ ਨਹੀਂ ਮਾਰ ਸਕਦਾ, ਐ ਮੈਂ ਤੁਹਾਨੂੰ ਚੈਲੰਜ ਕਰਨਾ ਵਾ, ਜਿਸ ਬੰਦੇ ਕੋਲ ਇਲਮ ਹੈ ਨਾ, ਉਹਨੂੰ ਬ੍ਰਾਂਡ ਕੋਲ ਨਹੀਂ ਜਾਣਾ ਚਾਹੀਦਾ। ਉਹ ਇਲਮ ਲਵੋ, ਦੜਬੀ ਜਾਓ, ਤੁਸੀਂ ਚਿੜੀ ਮਾਰ ਦੇ ਘਰ ਜਾਓ, ਕਿਸੇ ਆਮ ਸ਼ੁਕੀਨ ਮਾੜੇ ਦੇ ਘਰ ਜਾਓ, ਉਹਨੂੰ ਪੈਸੇ ਦੇ ਦਿਓ, ਉਹ ਬੜੇ ਅੱਛੇ ਬੜ ਹੁੰਦੇ ਨੇ, ਪੈਸੇ ਉਹਦੇ ਕੋਲ ਅੱਛੇ ਹੁੰਦੇ, ਉਹਨੂੰ ਉਹ ਦਾਣਾ ਪਾਈ ਜਾ ਰਿਹਾ, ਉਹ ਨਹੀਂ ਸਾਫ ਰਿਹਾ, ਨਹੀਂ ਉਡਾ ਰਿਹਾ, ਉਹਨੂੰ ਪਤਾ ਨਹੀਂ ਲੱਗ ਰਿਹਾ, ਉਹਦੇ ਘਰੋਂ ਲੈ, ਉਹਨੂੰ ਅੱਛੇ ਪੈਸੇ ਦੇ, ਉਂਝ ਉਹਦੇ ਖੁਦਾ ਹੋ ਵੀ ਕਰੋ। ਕਬੂਤਰ ਪਰਵਨ ਨਾਲ ਕਿਸੇ ਭੈਣ ਭਰਾਵਾਂ ਮਾੜਿਆ ਨਾ, ਖਰਚਾ ਕੋਈ ਕਬੂਤਰ ਮੇਰੀ ਇੱਕ ਅਪੀਲ ਹੈ ਕਿ ਜਿਹੜਾ ਮਹੱਲੇ ਤੁਹਾਡੇ ਕਬੂਤਰ ਬਾਜ਼ ਮਾੜਾ ਪੁਰਾਣਾ ਸ਼ੌਕੀਨ ਹੈ ਨਾ, ਉਹਦੇ ਹੱਥ ਦੇ ਜਰਾ ਕਿਸੇ ਨੂੰ ਪਤਾ ਨਾ ਲੱਗੇ, ਉਹਦੇ ਨਾਲ ਮੋਢਾ ਲਾ, ਉਹਨੂੰ ਦਾਣਾ ਲੈ ਤਾ, ਉਹਦੇ ਸ਼ੋਅ ਨੂੰ ਜਰਾ ਮੋਢਾ ਲਾ ਤਾ, ਉਹਨੂੰ ਹੌਸਲਾ ਦਿਆ, ਉਹਨਾਂ ਪਿਆਰ ਕਰਿਆ। ਬਟ ਸਾਹਿਬ ਕਬੂਤਰ ਦੇਖ ਕੇ ਲੋਕ ਖੁਸ਼ ਹੁੰਦੇ ਆ, ਲੇਕਿਨ ਆਪਣੀ ਗੁਫ਼ਤਗੂ ਨਾਲ ਬੰਦੇ ਇੱਦਾਂ ਜੁੜੇ ਹੋਏ ਆ ਕਿ ਜਿਵੇਂ ਦਰਸੋ ਤਦਰੀਸ ਹੋ ਰਿਹਾ ਹੁੰਦਾ ਨਾ, ਮੁਸਲਸਲ ਆਪਣੀ ਗੁਫ਼ਤਗੂ ਜਿਹੜੀ ਨਾ ਉਸੇ ਟੈਂਪੋ ਦੇ ਨਾਲ ਬੰਦੇ ਸੁਣਦੇ ਪਏ। ਅੱਲਾ ਪਾਕ ਨਹੀਂ ਦੇਖੋ ਤੁਸੀਂ, ਮਤਲਬ ਇਹ ਬੰਦੇ ਨੇ ਬੰਦੇ ਐਪਰੀਸ਼ੀਏਟ ਕਰਦੇ ਪਏ ਆ, ਕਹਿੰਦੇ ਜਨਾਬ ਬਹੁਤ ਆਲਾ ਤੁਸੀਂ ਪ੍ਰੋਗਰਾਮ ਬਣਾਇਆ ਸਿਲਸਿਲਾ, ਉਹਨਾਂ ਦੀ ਮਿਹਰਬਾਨੀ, ਮੈਂ ਨਹੀਂ ਕਰ ਸਕਦਾ। ਦੇਖੋ ਇਹ ਅੱਜ ਸਿੱਖਣਗੇ, ਅੱਜ ਸਾਡੀ ਗੱਲਾਂ ਸੁਣਨਗੇ। ਮੈਂ ਤੇ ਬਟ ਸਾਹਿਬ ਤੁਸੀਂ ਤੇ ਸਾਡੇ ਮਾਸ਼ਾਅੱਲਾ ਸੀਨੀਅਰ ਹੋ ਜੀ ਕਬੂਤਰ ਪਰਵੇਜ਼ ਦੇ ਹਵਾਲੇ ਨਾਲ ਜੀ, ਜਿਨ੍ਹਾਂ ਦੋਸਤਾਂ ਨੇ ਡਿਲੀਵਰ ਕੀਤਾ ਆਲਾ ਮੁਕਾਮ। ਤੁਹਾਨੂੰ ਦੇਖੋ ਦੋ ਇਲਮ ਦੀਆਂ ਗੱਲਾਂ ਉਹ ਦੱਸ ਦਿੱਤੀਆਂ ਲੋਕਾਂ ਚ ਲੱਗੇ, ਮੈਂ ਜਿੰਨਾ ਕੁ ਹੋ ਸਕਦਾ ਜੋ ਮੇਰੇ ਜ਼ਿਹਨ ਚ ਆ ਰਿਹਾ। ਮੈਂ ਦੇਖੋ ਕੋਈ ਰਾਹ ਨਹੀਂ, ਬਹੁਤ ਸਾਰੀ ਗੱਲਾਂ ਹੋਣੀਆਂ, ਸ਼ਿਗਰਦਾਂ ਨੂੰ ਵੀ ਦੱਸਣ ਵਾਲੇ ਹੁੰਦੇ ਨੇ। ਮੈਂ ਇੱਕ ਗੱਲ ਤੁਹਾਨੂੰ ਦੱਸ ਦਵਾਂ, ਇੱਕ ਗੱਲ ਆਪਣੇ ਤੇ ਰੱਖ ਲਓ, ਕਬੂਤਰ ਦੀ ਪਰਖ ਸਿੱਖੋ, ਕਬੂਤਰਾਂ ਮਗਰ ਨਾ ਭੱਜੋ। ਕਬੂਤਰ ਤੁਹਾਡੇ ਘਰ ਚੱਲ ਕੇ ਨਾ ਆਣਗੇ ਤੇ ਫਿਰ ਮੈਨੂੰ ਜੋ ਮਰਜ਼ੀ ਕਹਿਣਾ, ਇਸੇ ਤਰ੍ਹਾਂ ਹੀ ਇਹ ਮੇਰਾ ਦਾਅਵਾ ਵੀ ਹੈ, ਚੈਲੰਜ। ਕਬੂਤਰ ਜਿਹੜੇ ਮੈਨੂੰ ਦੇਖ ਰਹੇ ਨੇ ਦੋਸਤ ਭਰਾ, ਉਹ ਮੈਂ ਸੁਣ ਲਓ ਅੱਜ ਸਾਰੇ, ਕਬੂਤਰਾਂ ਮਗਰ ਨਾ ਭੱਜੋ, ਇਲਮ ਦੇ ਪਿੱਛੇ ਭੱਜੋ। ਇਲਮ ਲੋਗੇ ਤੇ ਕਬੂਤਰ ਤੁਸੀਂ ਕਿੱਥੋਂ ਹੀ ਗੁਜ਼ਰਦੇ ਹੋ ਕਰੇ, ਯਕੀਨ ਕਰੋ ਤੁਹਾਡੇ ਘਰ ਜੋੜੇ ਇੰਨੇ ਕੋਈ, ਤੁਸੀਂ ਲੋਕਾਂ ਨੂੰ ਗਿਫਟ ਕਰਿਆ ਕਰੋ। ਬਟ ਸਾਹਿਬ ਤੁਹਾਡੀ ਗੱਲ ਤੋਂ ਮੈਨੂੰ ਯਾਦ ਆਈ, ਇਹ ਗੱਲ ਬੜੀ ਪਿਆਰੀ। ਇੱਕ ਮਿਸਤਰੀ ਸੀ, ਹੁਨਰ ਮਿਸਤਰੀ ਜਿਹੜੇ ਹੁੰਦੇ ਨੇ, ਲੱਕੜ ਦਾ ਜਿਹੜੇ ਮਕੈਨਿਕ ਜਿਹੜੇ ਹੁੰਦੇ, ਉਹ ਮਿਸਤਰੀ ਦੇ ਘਰ 'ਚ ਨਾ ਚੋਰ ਆ ਗਏ ਚੋਰੀ ਕਰਨ ਵਾਸਤੇ। ਜਦੋਂ ਚੋਰੀ ਕਰਨ ਵਾਲੇ ਚੋਰੀ ਕਰਕੇ ਸਾਰਾ ਸਮਾਨ ਲਪੇਟ ਕੇ ਇਕੱਠਾ ਕਰ ਲਿਆ ਜਦੋਂ ਉਹਨਾਂ ਨੇ, ਤੇ ਉਹ ਬਾਹਰ ਨਿਕਲ ਲੱਗੇ ਤੇ ਪਿੱਛੋਂ ਨਾ ਉਹਦੀ ਬੁੱਢੀ ਜਿਹੜੀ ਨਾ ਮਿਸਤਰੀ ਸਾਹਿਬ ਨੂੰ ਕਹਿ, ਨਹੀਂ ਮਿਸਤਰੀ ਆਪਣੀ ਬੇਗਮ ਨੂੰ ਕਹਿ ਰਿਹਾ, ਉਹ ਗੁਣੀਆ ਹੈਗਾ ਕਿ ਨਹੀਂ ਹੈਗਾ, ਉਹ ਗੁਣੀ ਤਾਂ ਲੈ ਗਏ ਨਾਲ। ਉਹ ਕਹਿ ਰਹੀ ਹੈ ਕਿ ਮੈਂ ਦੇਖਦੀ ਹਾਂ, ਉਹਨੇ ਰੱਖ ਦੇਖ ਕੇ ਉਹਨੇ ਕਿਹਾ ਗੁਣੀਆ ਹੈਗਾ ਆਪਣਾ, ਉਹਨੇ ਕਿਹਾ ਸਾਰਾ ਕੁਝ ਬਚ ਗਿਆ ਜੀ, ਸਾਰਾ ਕੁਝ ਬਚ ਗਿਆ। ਉਹ ਚੋਰ ਜਿਹੜਾ ਨਾ ਕੰਧ ਫਲਾਂਗਦਾ ਹੀ ਵਾਪਸ ਆ ਗਿਆ, ਉਹਨੇ ਕਿਹਾ ਉਹ ਕਿਹੜੀ ਕੀਮਤੀ ਸ਼ਹਿਰ ਹੈਗੀ ਹੈ। ਉਹ ਵਾਪਸ ਆਇਆ, ਉਹਨੇ ਕਿਹਾ ਸਾਰਾ ਸਮਾਨ ਰੱਖ ਕੇ, ਉਹਨੇ ਕਿਹਾ ਗੁਣੀਆ ਕੱਢੋ, ਕਿੱਥੇ ਗੁਣੀਆ। ਉਹਨੇ ਕਿਹਾ ਕੀ ਹੋਇਆ, ਉਹ ਕਹਿੰਦਾ ਤੂੰ ਕਹਿੰਦਾ ਬਹੁਤ ਕੀਮਤੀ ਸ਼ਾਹ ਗੁਣੀਆ, ਉਹ ਦਿਖਾ ਮੈਨੂੰ, ਉਹ ਦੇ ਮੈਨੂੰ, ਮੈਂ ਉਹੀ ਲੱਗ ਜਾਣਾ। ਉਹਨੇ ਕਿਹਾ ਭਾਈ ਯਾਰ ਲੱਕੜ ਦਾ ਇੱਕ ਟੀ ਹੈ ਬਣੀ ਹੋਈ, ਐਲ ਬਣਿਆ ਹੋਇਆ, ਉਹਨੂੰ ਅਸੀਂ ਇਹਦੇ ਨਾਲ ਸਾਰਾ ਹੁਨਰ ਸਿੱਖਦੇ ਹਾਂ, ਇਹਦਾ ਹੁਨਰ ਅਸੀਂ ਸਿੱਖਿਆ ਵਾ, ਇਹ ਰੋਜ਼ਾ ਕਮਾਨੇ ਸਾਰਾ ਇਸ ਇਹਦੀ ਵਜ੍ਹਾ ਤੋਂ ਅਸੀਂ ਕਰਦੇ ਪਏ। ਇਹ ਦੇ ਦੇ ਮੈਂ ਫਿਰ ਬਣਾ ਲਾਂ, ਇਹ ਤੋਂ ਮੈਂ ਦੁਬਾਰਾ ਚੀਜ਼ਾਂ ਫਿਰ ਬਣਾ ਲਈਆਂ, ਮੇਰਾ ਗੁਣੀਆਂ ਮੇਰੇ ਕੋਲ ਹੈ। ਜੀ ਵਟ ਸਰ ਸਾਰੇ ਚਲੇ ਆ, ਮੈਨੂੰ ਕੋਈ ਭਾਵ ਫਿਰ ਦੁਬਾਰਾ ਬਣ ਜਾਂਦੇ, ਤੁਹਾਨੂੰ ਪਤਾ ਹੈ, ਤੁਹਾਨੂੰ ਅੱਖਰ ਲਾ, ਤੁਹਾਨੂੰ ਸਮਝ ਨਹੀਂ, ਸਾਰਿਆਂ ਨੂੰ ਥੋੜੇ ਇਹ ਕੋ ਮੈਨੂੰ ਥੋੜੀ ਕੱਲੇ, ਨਹੀਂ ਨਹੀਂ ਮੈਂ ਵੈਸੇ ਗੱਲ ਕਰਦਾ, ਤੁਹਾਨੂੰ ਸਮਝ ਆਣਾ ਇਹ ਚੀਜ਼ ਦੀ, ਨਵੇਂ ਸ਼ੁਕੀਨਾ ਸੇ ਕਹਿ, ਉਹਨਾਂ ਵਾਸਤੇ ਗੱਲ ਹੋ ਰਹੀ ਹੈ, ਮੈਂ ਨਵੇਂ ਸ਼ੁਕੀਨਾ ਨੂੰ ਕਹਿ ਰਿਹਾ, ਪੁਰਾਣੇ ਤੇ ਮੇਰੀ ਇੱਜ਼ਤ ਦੀ ਥਾਂ ਹੈ, ਨਹੀਂ ਮੈਂ ਵੈਸੇ ਸਿੱਖਣ ਵਾਲੇ, ਬਿਲਕੁਲ ਉਹੀ ਗੱਲ ਹੈ, ਬਿਲਕੁਲ ਉਹੀ ਹਾਲਾਤਾਂ ਨਾਲ, ਉਹਨਾਂ ਨਾਲ ਉਸਤਾਦ, ਮੈਂ ਹਰ ਉਸਤਾਦ ਸੀਨੀਅਰ ਦੀ ਕਹਿੰਦਾ ਮੈਂ ਜੂਨੀਅਰ ਦੀ ਇੱਜ਼ਤ ਕਰਦਾ, ਬਿਲਕੁਲ ਹੋਣੀ ਚਾਹੀਦੀ, ਔਰ ਮੇਰੇ ਨਜ਼ਰ ਹੀ ਸਾਰੇ ਅੱਛੇ ਨੇ, ਲੇਕਿਨ ਜਿਹੜੇ ਬੰਦੇ ਥੋੜੇ ਤੇਜ਼ ਪਰ ਰਹੇ ਨਾ, ਤੇਜ਼ ਜਿਹੜਾ ਕਬੂਤਰ ਤੇਜ਼ ਹੁੰਦਾ ਨਾ, ਬੰਦੇ 'ਚ ਵੀ ਤੇਜ਼ੀ ਹੈ, ਫਟਾਫਟ ਸਿੱਕ ਕਾਲੇ ਕਾਲੀ ਬਹੁਤ, ਕਾਲੇ ਨਾਲ ਨਹੀਂ ਇਲਮ ਆਉਂਦਾ, ਕਾਲੇ ਨਾਲ ਪੈਸੇ ਜ਼ਾਇਆ ਕਰੋ, ਤੇ ਉਹਨਾਂ ਦੇ ਸਿਰ ਤੇ ਵੀ ਇਲਮ ਨਹੀਂ ਆਉਂਦਾ, ਕੋਸ਼ਿਸ਼ ਕਰੋ ਕਿ ਇਹ ਤੁਹਾਡਾ ਜਿਹੜਾ ਜੋੜਾ ਬੱਚਾ ਹੁੰਦਾ ਹੈ ਉਹਨੂੰ ਪੜੋ, ਬਾਰ ਬਾਰ ਚੈੱਕ ਕਰੋ, ਉਹਦੀ ਖੂਬੀਆਂ ਚੈੱਕ ਕਰੋ, ਮਸ਼ਵਰਾ ਕਰੋ, ਫਿਰ ਤੁਹਾਡਾ ਇੰਨਾ ਕੁ ਪੱਕ ਜਾਏਗਾ, ਤੁਹਾਨੂੰ ਜ਼ਰੂਰਤ ਨਹੀਂ ਰਹੇ ਕਿਸੇ ਦਾ। ਕਬੂਤਰਾ ਮਗਰ ਨਾ ਭੱਜੋ, ਹੁਨਰ ਦੇ ਮਗਰ ਭੱਜੋ, ਜੇ ਪਤਾ ਲੱਗੇ ਨਾ ਤੁਹਾਨੂੰ ਅੱਜ ਕਿ ਅਮਰੀਕਾ ਕੋ ਬੰਦਾ ਹੈ, ਮਸਾਜ ਜਿੱਥੇ ਤੱਕ ਜਾ ਸਕਦੇ, ਬਲੋਚਿਸਤਾਨ ਬੈਠਾ ਹੈ ਕਿ ਨੁੱਕਰ ਦੇ ਉਸਤਾਦ ਕੋਈ ਇਲਮ ਹੈ, ਤੇ ਮੇਰਾ ਮਸ਼ਵਰਾ ਹੈ ਕਿ ਉਹਨਾਂ ਦੋ ਦਿਨ ਭੰਨ ਲਓ ਜਾ ਕੇ, ਬਿਲਕੁਲ ਸਹੀ ਹੋ ਗਿਆ, ਉਹਦੀ ਕਬੂਤਰਾ ਉੱਥੇ ਨਾ ਜਾਓ, ਉਹਦੇ ਇਲਮ ਦੀ ਖਾਤਰ ਜਾਓ, ਉਹਦੇ ਕੋਲ ਇਲਮ ਲੈ ਲਓਗੇ ਨਾ, ਵਾਪਸ ਤੁਸੀਂ ਜਿਸ ਸ਼ਹਿਰ ਦੇ ਹੋ, ਭਾਵੇਂ ਫੈਸਲਾਬਾਦ ਦੇ ਹੋ,
ਤੁਸੀਂ ਉੱਥੇ ਕਿਤੇ ਦਿੜ ਵਿੱਚੋਂ ਵੀ ਲੈ ਕੇ ਘਰ ਆਈ ਹੋਗੇ ਹੋਰ ਦੱਸੋ ਇਸੇ ਤਰੀਕੇ ਇਹ ਬਿਲਕੁਲ ਵਟਸਐਪ ਦਾ ਨਿਕਲ ਇਹ ਚੀਜ਼ ਸਿੱਖ ਲਓ ਲੋ ਜੀ ਦੋਸਤੋ ਲਾਹੌਰ ਦੇ ਬਲਕਿ ਪਾਕਿਸਤਾਨ ਦੇ ਲੈਜੈਂਡ ਉਸਤਾਦ ਨਾਲ ਮੇਰੀ ਹੈ ਬੜੀ ਟਿਪੀਕਲ ਗੁਫ਼ਤਗੂ ਹੋਈ ਹੈ ਜੀ ਬੜਾ ਮਜ਼ਾ ਆਇਆ ਮੇਰਾ ਖਿਆਲ ਹੈ ਦੋਸਤ ਇੰਨੇ ਕਬੂਤਰ ਦੇਖ ਕੇ ਨਹੀਂ ਸਿੱਖੇ ਹੋਣਗੇ ਜਿੰਨੀ ਇਸ ਗੁਫ਼ਤਗੂ ਨਾਲ ਉਹ ਮਤਲਬ ਉਹ ਮਜ਼ਾ ਇੰਜੋਏ ਕਰਨਗੇ ਇਸ ਚੀਜ਼ ਨੂੰ ਜੇਦੀ ਮਲਿਕ ਦਾ ਪੇਜ ਜੇਦੀ ਮਿਸਟਰ ਦੇ ਨਾਂ ਤੋਂ ਜਾਂ ਜੇਦੀ ਮਲਿਕ ਲਾਈਵ ਫੇਸਬੁੱਕ ਤੋਂ ਤੁਸੀਂ ਮੈਨੂੰ ਜਿੱਥੇ ਦੇਖਦੇ ਪਏ ਸੀ ਸ਼ੇਅਰ ਕਰਿਓ ਦੋਸਤਾਂ ਤੱਕ ਇਹ ਪੈਗਾਮ ਜਿਹੜਾ ਨਾ ਜ਼ਿਆਦਾ ਤੋਂ ਜ਼ਿਆਦਾ ਪਹੁੰਚੇ ਔਰ ਮੈਂ ਵਟਸਐਪ ਦਾ ਬਹੁਤ ਮਸ਼ਕੂਰ ਹਾਂ ਜੀ ਇਹਨਾਂ ਨੇ ਮੈਨੂੰ ਬਹੁਤ ਆਪਣਾ ਕੀਮਤੀ ਟਾਈਮ ਦਿੱਤਾ ਲੋਕਾਂ ਨੂੰ ਸ਼ੇਅਰ ਕਰਨ ਨਾਲ ਮਿਲਦੀਆਂ ਹਾਂ ਮਿਲਦੀਆਂ ਜਿੰਨਾ ਕਰੋਗੇ ਆਪਣੇ ਛੁਪਾਓ ਨਾ ਹਾਂਜੀ ਅੱਛੀ ਇਹਨਾਂ ਜਿਵਨਾਨੀਆਂ ਗੱਲਾਂ ਹੋਈਆਂ ਨੇ ਕਿ ਮੈਂ ਕਹਿੰਦਾ ਸਾਰੀ ਨੂੰ ਵੀ ਕਿੱਥੇ ਹੋਏਗੀ ਕੋਈ ਸਮਝ ਆਈ ਸਮਝ ਆਏਗੀ ਲੋਕਾਂ ਨੂੰ ਪੈਗਾਮ ਫੈਲਾਓ ਇਹ ਸ਼ੇਅਰ ਵੀ ਕਰੋ ਤੇ ਜਿਹੜੇ ਕਮੈਂਟਾਂ ਦੀ ਗੱਲ ਹੈ ਉਹਨੂੰ ਸ਼ੇਅਰ ਕਰੋ ਤਾਂ ਕਿ ਪੈਗਾਮ ਆਮ ਪਹੁੰਚੇ ਦੋਸਤਾਂ ਨੂੰ ਇਸ ਗੱਲ ਤੋਂ ਸਿੱਖਣ ਦਾ ਮੌਕਾ ਇਲਮ ਪੈਦੇ ਤੇ ਇਲਮ ਸਿੱਖੋ ਬਹੁਤ ਆਲਾ ਜੀ ਬਰ ਸਾਹਿਬ ਤੁਹਾਡਾ ਬਹੁਤ ਸ਼ੁਕਰੀਆ ਜੀ ਤੁਹਾਡਾ ਆਉਣ ਦਾ ਸ਼ੁਕਰੀਆ ਹਮੇਸ਼ਾ ਖੁਸ਼ ਰਹੋ ਜੀ ਅੱਜ ਦਾ ਸਰਦੀਆਂ ਮਜ਼ਾ ਆ ਗਿਆ ਤੁਹਾਨੂੰ ਗੱਪਸ਼ਪ ਦਾ ਠੀਕ ਹੋ ਗਿਆ ਜੀ ਹੁਣ ਇਹੀ ਬਹਾਨਾ ਹੁੰਦਾ ਹੋਰ ਦੋਸਤਾਂ ਭਰਾਵਾਂ ਦਾ ਤੁਹਾਡਾ ਮੈਂ ਸ਼ੁਕਰੀਆ ਦਾ ਥੋੜਾ ਪਿੱਛੇ ਹੋਇਓ ਖਲੋਇਓ ਰਾ ਕਿ ਪਿੱਛੇ ਮੈਂ ਵਾਈਡ ਅਪ ਕਰਦਾ ਤੁਸੀਂ ਪਿੱਛੇ ਖਲੋਇਓ ਸਾਥ ਦੇ ਰਾ ਕਿ ਪਿੱਛੇ ਖਲੋਇਓ ਰਾ ਹਾਂ ਮੈਂ ਵਾਈਡ ਅਪ ਕਰ ਲਾਂਗਾ ਲੋ ਦੋਸਤੋ ਬਰ ਸਾਹਿਬ ਬਹੁਤ ਸ਼ੁਕਰੀਆ ਜੀ ਦੇਖਣ ਵਾਲਿਆਂ ਦੀ ਬੜੀ ਮਿਹਰਬਾਨੀ ਇੰਨੀ ਦੇ ਬਰਦਾਸ਼ਤ ਕੀਤਾ ਜੀ ਸ਼ੁਕਰੀਆ ਜੀ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਅੱਲਾ ਹਾਫਿਜ਼ ਜੀ